संगत टीवी दे समूह दर्शकों नूं सत श्री अकाल, वाहिगुरू जी का खालसा, वाहिगुरू जी की फतेह। NRI प्रोग्राम लैके हर बुधवार की तरह आपकी सेवा विच हाजिर हाँ। तो अज मेरे नाल श्रीमान भरत भूषण जी हैं, मैं उन्होंने जी आया कहिंदा हाँ, वेलकम करदा हाँ, जिहड़ा अपना कीमती समां छड्ड के इत्थे दर्शकों नूं अपनियां सलाहां देण वास्ते पहुँचते हैं। सो उन्हां दा धन्नवाद भी है। सो जिस तरह आपनों पता है कि करोना दा करके बहुत कुछ काम जिहड़े पिछे पै गए, लेकिन कुछ आसां बजियां हन। कुछ शायद 19 जुलाई नूं शायद फ्लाइटां भी खुल जाण जां किस तरह, लेकिन उहदे लई इक असीं अपने दर्शकां नूं नवीं न्यूज़ देनी चाहुंदे हाँ। उस न्यूज़ तों पहलों भूषण जी तों पुछांगे, पर मैं न्यूज़ तों उन्हां दे पुछण तों पहलां ये बेनती करदे हां कि जदों भी कोई फोन कर दे 5-7 मिनट तो बाद भावें कोई भी कॉल कर ले, लेकिन 5-7 मिनट अजे कॉल ना ही करनी। लेकिन कॉल करन वेले जरूर ये बेनती है कि अपने टैलीविजन की आवाज़ बिल्कुल घट कर दिया करो, तो टैलीफोन ते सीधी गल करिया करो ता कि गल की पूरी समझ आ सके। कई बार असी टैलीफोन करन लगे अपने टैलीविजन ते भी आवाज़ भी सुनते हैं, तो साढ़े नाल भी गल करते, उस विच फिर डिस्टर्बेशन होंदी है, गल पूरी का पता नहीं लगता। सो भूषण जी, ये जिहड़ी ये है तो इनू मैं खुशी की खबर ही कहूँगा, क्योंकि लोग बड़े अंदर तड़े रहे कि तकरीबन 1.5 साल तो लॉकडाउन लगा रहा, तो 19 तो बाद की गवर्नमेंट ने जिहड़ी न्यूज़ वह तुसीं दसो जी। हाँ जी, हाँ जी, ये कल अजीत अखबार में भी आया सी, उत्ते होर भी वैबसाइटां दा भी हुण तां खबर आ गई है सरकारी इंडियन गवर्नमेंट वालों। आ पिछले साल तो सारा इदा ही लंघ गया, करोना दे विच ही कोई ट्रैवल हो ही नहीं सके, कोई टूरिस्ट जा ही नहीं सके इंडिया दे विच। हुण उन्होंने कल क्या है भी जदों भी कितने हुण दोबारा वीजे खुल गए जदों इंडिया दे, तो पहले जिहड़े 5 लाख टूरिस्ट जिहड़े इंडिया नूं जाणे आ वीजा लैके, सरकार कहिंदी भी उन्होंने को पैसा नहीं लेना कोई भी, वेरी गुड, ते उन्होंने फीस कोई नहीं लगनी, फीस नहीं लगूगी। हाँ जी, वो ये स्कीम जिहड़ी आ जदों हुण वीजे खुलणगे ते उदों तो स्टार्ट होगी, ते ये अगले साल 31 मार्च तक चलणी आ, अगले साल 22 तक। हाँ जी, 31 मार्च 22 तक, ते ये पहले जिहड़े 5 लाख टूरिस्ट होणे आ उन्हां वास्ते इहदी कोई फीस नहीं होणी वीजे दी। ये आपां देखांगे किहड़ा वीजा दिंदे आ, 1 महीने वाला जां 6 महीने वाला, साल वाला, इहदे बारे डिटेल जी आऊगी, पर अजे जिहड़ी पहली खबर वो यही आई है। जे भूषण जी मान लो भी, क्योंकि ये वर्ल्ड वाइड होना, सारी वर्ल्ड चो जिहड़े इंडियन टूरिस्ट जांदे आ, तकरीबन हो सकता मार्च तो जो पहलों पूरे हो जाए। हाँ जी, मतलब उन्होंने ये लिमिट रखी है भी 5 लाख पहला जो 5 लाख टूरिस्ट होगा, उन्होंने एप्लीकेशन के मतलब वीजा का फार्म तो भरने पे, फार्म भरना, पर फीस नहीं लगेगी कोई भी। ठीक है, इस पिछला सारा साल तो मार्च तो जो तो लॉकडाउन स्टार्ट होया, इंडिया फ्लाइट बंद ही रही, इंग्लैंड बिल्कुल बंद रही है। हाँ जी, ते उन्होंने सरकारी जी फिगर ये सी भी तकरीबन 11 मिलियन टूरिस्ट उत्थे इंडिया विच एक साल च गया, उस तो पिछला जिहड़ा 2019 हाँ जी 2019 वाले हाँ जी, ते मतलब इन्ना टूरिस्ट जे 11 मिलियन जे उदों गया सीगा 19 विच, ते पिछला तो सारा साल ही तकरीबन 9 महीने तो ज्यादा टाइम इदा रहा, ठीक है, कि किन्ना नुकसान होया होगा उस च। उन्होंने हिसाब किताब लाके दस्या भी एक टूरिस्ट जिहड़ा आ इंडिया च जाके वह घट्टो घट्ट मतलब 3 वीकां 21 दिन उत्थे जाके रहिंदे आ, तकरीबन 2400 रुपया रोज का इंडिया की करंसी हिसाब न स्पेंड कर खर्च करते हैं, जो आप साल के हिसाब न लाइए तो मतलब कितने बिलियन बिल्कुल जी कितने बिलियन रुपये बन जाता जिहदा इंडिया की जी इकोनमी के उत्ते। अच्छा, वह कला घूम फिरन लिए आप ही नहीं जाते, टूरिस्ट गाइड जिहड़े उत्थों लेने होंगे, उन्होंने काम भी बंद पिया, उन्होंने वास्ते वक्रे जे लोन वाली होर स्कीम शुरू की उन्होंने, वह चलो उत्थे जो रेंदे उन्होंने वास्ते ही है, पर अपने लिए यह है बाहरलियां लिए भी जिन्होंने अजे जाने का प्रोग्राम बनाते हैं। सो पहला आप 19 जुलाई तक तो इतने देखते कि बनता है, लेकिन कदों तो शुरू होंदा
ਤੇ ਜਾਂ ਇਹਨਾਂ ਨੇ ਕੋਈ ਡੇਟ ਵੀ ਦੱਸੀ ਹੈ ਸ਼ੁਰੂ ਇਦਾਂ ਨਹੀਂ ਦੱਸੀ ਲੇਕਿਨ ਉਹਦਾ ਐਂਡ ਦੱਸਿਆ ਮਾਰਚ ਅੱਜ 31 ਮਾਰਚ ਤੱਕ ਜੇ 5 ਲੱਖ ਪਹਿਲਾਂ ਪੂਰੇ ਹੋ ਗਏ ਤੇ ਉਦੋਂ ਬੰਦ ਹੋ ਜਾਊਗੀ ਸਕੀਮ ਇਹ ਬਾਕੀਆਂ ਨੂੰ ਪੇ ਕਰਨਾ ਪਿਆ ਕਰੂਗਾ ਤੇ ਜੇ ਉਹ ਤੱਕ ਚੱਲ ਗਿਆ ਤਾਂ ਫਿਰ 31 ਮਾਰਚ ਤੱਕ ਇਹ ਸਕੀਮ ਚੱਲਦੀ ਰਹਿਣੀ ਪੋਸੀਬਲ ਜੇ ਥੋੜੇ ਹੋਏ ਤੇ ਉਹ ਸਾਰਾ ਐਕਸਟੈਂਡ ਵੀ ਕਰ ਦੇਣ ਉਹ ਜਿਹੜਾ ਉਸੇ ਇਦਾਂ ਕਰਦੇ ਆ ਉਸੇ ਹੀ ਹੋ ਜੇ ਐਕਸਟੈਂਡ ਕਰਦੇ ਕਿੰਨੇ ਸਾਲ ਹੀ ਹੋ ਗਏ ਪੀ ਆਈ ਓ ਹਾਂਜੀ ਪੀ ਆਈ ਉਹ 6-6 ਮਹੀਨੇ ਦਾ ਕਰਕੇ ਤੇ ਉਹ ਤਾਂ ਹੁਣ ਉਸੇ ਹੀ ਜਿਹੜਾ ਆ ਜਿੱਦਾਂ ਮਤਲਬ ਆ ਕੋਵਿਡ ਦਾ ਕਰਕੇ ਉਹ ਵੀ ਤੇ ਹੁਣ 31 ਦਸੰਬਰ ਤੱਕ ਜੀ ਜੀ ਹਾਂਜੀ 31 ਦਸੰਬਰ ਤੱਕ ਐਕਸਟੈਂਡ ਕੀਤਾ ਪਰ ਉਹਦੇ ਲਈ ਪੁੱਛਣ ਜੀ ਜਿਹੜੀ ਹੁਣ ਇੱਕ ਇਹ ਵੀ ਗੱਲ ਆਈ ਸੀ ਵੀ ਹੁਣ 20 ਸਾਲ ਤੋਂ ਬਾਅਦ ਇੱਕ ਵਾਰ ਬਣਾ ਕੇ ਅੱਗੇ ਆਪਾਂ 50 ਸਾਲ ਤੋਂ ਬਾਅਦ ਦਰਸ਼ਕਾਂ ਨੂੰ ਦੱਸਦੇ ਸੀ ਕਿ ਦੁਬਾਰਾ ਬਣਾਉਣਾ ਪੈਣਾ ਹੁਣ ਤਾਂ ਬਣਾਉਣਾ ਪੈਣਾ ਹੀ ਨਹੀਂ ਇੱਕ ਤੁਹਾਡੇ ਪਾਸਪੋਰਟ ਦੀ ਫੋਟੋ ਮਤਲਬ ਫੋਟੋ ਕਾਪੀ ਤੇ ਆਪਣੀ ਫੋਟੋ ਉਹ ਅਪਲੋਡ ਕਰਨੀ ਪੈਣੀ ਹੈ ਪਾਸਪੋਰਟ ਦਾ ਨੰਬਰ ਹੀ ਅਪਲੋਡ ਕਰਨਾ ਸਕੈਨ ਕਰਕੇ ਤੇ ਉਹ ਉਹਦੇ ਲਈ ਉਹ ਵੀ ਹਜੇ ਸਟਾਰਟ ਨਹੀਂ ਹੋਈ ਉਹ ਉਹਨਾਂ ਨੇ ਮੈਂ ਅੱਜ ਵੀ ਚੈੱਕ ਕਰਦਾ ਰਿਹਾ ਸਾਰਾ ਦਿਨ ਸ਼ਾਇਦ ਕੋਈ ਅਪਡੇਟ ਆਵੇ ਪਹਿਲਾਂ ਇਹ ਕਹਿੰਦੇ ਸੀਗੇ ਵੀ ਪਿਛਲੇ ਮਹੀਨੇ ਮਈ ਦੇ ਐਂਡ ਤੱਕ ਸਟਾਰਟ ਕਰ ਦੇਣੀ ਹੈ ਤੇ ਮਈ ਦੇ ਐਂਡ ਜਾ ਕੇ ਉੱਥੇ ਲਿਖਿਆ ਹੁੰਦਾ ਸੀਗਾ ਵੀ ਅਜੇ ਕੀਤੀ ਨਹੀਂ ਸ਼ਾਇਦ ਜੂਨ ਦੇ ਐਂਡ ਤੱਕ ਕਰ ਦੇਣੇ ਇਹ ਪਰ ਹੁਣ ਪਹਿਲੀ ਜੁਲਾਈ ਨੂੰ ਵੀ ਸੋਚਦੇ ਸੀ ਹਾਂਜੀ ਕੱਲ ਨੂੰ ਪਹਿਲੀ ਜੁਲਾਈ ਹੋ ਜਾਣੀ ਹੈ ਮਤਲਬ ਅੱਜ ਤਾਂ ਉਹਨਾਂ ਦੀ ਵੈਬਸਾਈਟ ਤੇ ਇਕੱਲਾ ਇਹੀ ਉਹੀ ਜੂਨ ਵਾਲੇ ਜੇ ਆਈ ਜਾਂਦਾ ਸੀਗਾ ਕੋਈ ਅਪਡੇਟ ਹੈ ਨਹੀਂ ਅਜੇ ਤੇ ਬਾਕੀ ਇਹ ਪਾਸਪੋਰਟਾਂ ਦੇ ਜਿਹੜੇ ਕੁਝ ਇੰਡੀਅਨ ਪਾਸਪੋਰਟ ਜਿਹੜੇ ਬਹੁਤ ਸਾਰੇ ਲੋਕਾਂ ਦੇ ਜਾਂ ਐਕਸਪਾਇਰ ਹੋ ਗਏ ਹਾਂਜੀ ਕਈ ਵਾਰ ਇੱਦਾਂ ਪਾਸਪੋਰਟਾਂ ਨੂੰ ਕਈ ਤਰ੍ਹਾਂ ਦੇ ਸਾਡੇ ਇੱਥੇ ਦਰਸ਼ਕ ਹੈਗੇ ਜਿਨ੍ਹਾਂ ਦੇ ਹੋਮ ਆਫਿਸ ਨੂੰ ਪਾਸਪੋਰਟਾਂ ਦੀ ਲੋੜ ਪੈਂਦੀ ਆ ਉਹ ਅਪਲਾਈ ਨਹੀਂ ਕਰ ਸਕਦੇ ਜਾਂ ਕੋਈ ਆਇਆ 20 ਸਾਲ ਤੋਂ ਵੀ ਆਇਆ ਜਿੰਨਾ ਚਿਰ ਉਹਦਾ ਪਾਸਪੋਰਟ ਨਹੀਂ ਬਣਦਾ ਉਨਾ ਚਿਰ ਅਪਲਾਈ ਨਹੀਂ ਕਰ ਸਕਦਾ ਸੋ ਇਹ ਇਹ ਇਹਦੇ ਲਈ ਫਿਰ ਕਿਸ ਤਰ੍ਹਾਂ ਕੋਈ ਅਪੁਆਇੰਟਮੈਂਟਾਂ ਲੱਗੀਆਂ ਮਿਲਣ ਕਿ ਨਹੀਂ ਅਪੁਆਇੰਟਮੈਂਟਾਂ ਦਾ ਇਹਨਾਂ ਦਾ ਤਾਂ ਅਜੇ ਹਾਈ ਕਮਿਸ਼ਨ ਵਾਲਿਆਂ ਦਾ ਇਹੀ ਚੱਲਦਾ ਵੀ ਜੀ ਉੱਥੇ ਵੈਬਸਾਈਟ ਬਣੀ ਹੈ ਉੱਥੇ ਅਪੁਆਇੰਟਮੈਂਟਾਂ ਹੁੰਦੀਆਂ ਉੱਥੇ ਤੁਸੀਂ ਟਰਾਈ ਕਰੀ ਜਾਓ ਜਦੋਂ ਕਿਤੇ ਕੋਈ ਅਪੁਆਇੰਟਮੈਂਟ ਅਵੇਲੇਬਲ ਹੈ ਤਾਂ ਤੁਸੀਂ ਫਟਾਫਟ ਕਲਿੱਕ ਕਰਕੇ ਅਤੇ ਉਹਨੂੰ ਕਰ ਲਓ ਬੁੱਕ ਕਰ ਲਓ ਅਤੇ ਜੇ ਕਿਸੇ ਨੂੰ ਕੋਈ ਸੱਚੀ ਐਮਰਜੈਂਸੀ ਹੈਗੀ ਹੈ ਫਿਰ ਉਹ ਆਪਣਾ ਫਾਰਮ ਭਰ ਕੇ ਜੀ ਪਾਸਪੋਰਟ ਨਾਲ ਦੇ ਡਾਕੂਮੈਂਟ ਆ ਉਹਨਾਂ ਸਾਰਿਆਂ ਦੀ ਉਹ ਫੋਟੋ ਖਿੱਚ ਕੇ ਅਤੇ ਉਹਨਾਂ ਨੂੰ ਈਮੇਲ ਕਰ ਦਿਓ ਅਤੇ ਉਹ ਨਾਲ ਆਪਣੀ ਡਿਟੇਲ ਦੇ ਦਿਓ ਫੋਨ ਨੰਬਰ ਵਗੈਰਾ ਐਡਰੈਸ ਅਤੇ ਉਹ ਫਿਰ ਤੁਹਾਨੂੰ ਕੰਟੈਕਟ ਕਰਦੇ ਆ ਦੇਖਦੇ ਆ ਵੀ ਕਿੰਨੀ ਕੁ ਐਮਰਜੈਂਸੀ ਆ ਉਹ ਤੁਹਾਨੂੰ ਫਿਰ ਅਪੁਆਇੰਟਮੈਂਟ ਦੇ ਦਿੰਦੇ ਆ ਛੇਤੀ ਵਾਲੀ ਜੇ ਸੇਮ ਡੇ ਵਾਲੀ ਵੀ ਦੇ ਸਕਦੇ ਡਿਪੈਂਡ ਕਰਦਾ ਐਮਰਜੈਂਸੀ ਕਿੰਨੀ ਵੱਡੀ ਆ ਪਰ ਕਈਆਂ ਦੇ ਇੱਦਾਂ ਹੁੰਦਾ ਕਈਆਂ ਦੇ ਕੋਈ ਡੈਥ ਹੋ ਗਈ ਆ ਪਾਸਪੋਰਟ ਐਕਸਪਾਇਰ ਹੋਇਆ ਆ ਜਾਂ ਕਿਸੇ ਦਾ ਕੋਈ ਹੋਮ ਆਫਿਸ ਦਾ ਕੇਸ ਆ ਉਹਦਾ ਵੀਜ਼ਾ ਮੁੱਕਣ ਵਾਲਾ ਆ ਹਾਂਜੀ ਤੇ ਉਹ ਕੋ ਟਾਈਮ ਬਹੁਤ ਥੋੜਾ ਆ ਸੋ ਉਹਨਾਂ ਨੂੰ ਇਹ ਅਪਾਇੰਟਮੈਂਟ ਆ ਫਿਰ ਐਮਰਜੈਂਸੀ ਕੈਟਾਗਰੀ ਚ ਪਾ ਕੇ ਕਰ ਦਿੰਦੇ ਆ ਉਹਦੇ ਚ ਐਕਸਟਰਾ ਫੀਸ ਵੀ ਫਿਰ ਲੱਗਦੀ ਹੈ ਜੀ ਹਾਂਜੀ ਤੇ ਉਹਨੂੰ ਫਿਰ ਇਹ ਪੰਜ ਜਿਹੜੀ ਤਤਕਾਲ ਕੈਟਾਗਰੀ ਵਾਲੀ ਆ ਜਿਹੜੀ ਸੇਮ ਡੇ ਵਾਲੀ ਸਰਵਿਸ ਆ ਠੀਕ ਉਹਦੇ ਤਕਰੀਬਨ 107 ਸਾਲ ਤੋਂ ਜ਼ਿਆਦਾ ਨਹੀਂ ਹੋਇਆ ਤੇ ਫਿਰ ਉਹ ਤਾਂ ਉਹ 56 ਪਾਉਂਡ ਉਹਨਾਂ ਦੀ ਉਦਾਂ ਫੀਸ ਹੈ ਬਾਕੀ 7.5 ਪਾਉਂਡ ਵੀਜ਼ਾ ਸੈਂਟਰ ਵਾਲਿਆਂ ਦੀ ਆ ਤੇ ਨਾਲ ਕੋਰੀਅਰ ਡਿਲੀਵਰੀ ਵਾਲੇ ਖਰਚੇ ਪਾ ਕੇ ਤਕਰੀਬਨ 75 ਪਾਉਂਡ ਬਣ ਜਾਂਦੇ ਆ ਪਰ ਜੇ ਸਾਲ ਤੋਂ ਲੰਘਿਆ ਹੋਵੇ ਉਹਦਾ ਕੀ ਐਕਸਟਰਾ ਪੈਸੇ ਲੱਗਦੇ ਆ ਹਾਂਜੀ ਉਹ ਕਿਉਂ ਉਹਦੇ ਵਾਸਤੇ ਫਿਰ ਪਤਾ ਨਹੀਂ ਇਹਨਾਂ ਨੇ ਇਹਦਾ ਕਾਹਤੇ ਕੀਤਾ ਆ ਪਰ ਜੇ ਸਾਲ ਤੱਕ ਹੈਗੇ ਆ ਫਿਰ ਉਹਦੀ ਵੱਖਰੀ ਫੀਸ ਆ ਜੇ ਸਾਲ ਤੋਂ ਜ਼ਿਆਦਾ ਹੋ ਗਿਆ ਉਹਦੀ ਵੱਖਰੀ ਜੇ 3 ਸਾਲ ਤੋਂ ਜ਼ਿਆਦਾ ਹੋ ਗਏ ਆ ਅਤੇ ਫਿਰ ਉਹ ਉਹਨਾਂ ਦੇ ਫਾਰਮ ਵਗੈਰਾ ਨਾਲ ਵਾਧੂ ਹੋਰ ਲਾਉਣੇ ਪੈਂਦੇ ਹਾਂ ਹਾਂਜੀ ਤੋ BHO ਅੱਗੇ ਜਿੱਦਾਂ ਕਹਿ ਦਿੰਦੇ ਸੀ BHO ਹੁੰਦਾ ਸੀ ਵੀ ਇਹਨੇ ਨੈਸ਼ਨੈਲਿਟੀ ਨੇ ਲਈ ਹੋਵੇ ਬ੍ਰਿਟਿਸ਼ ਹੋਮ ਆਫਿਸ ਤੋਂ ਕਨਫਰਮ ਕਰਨਾ ਪੈਂਦਾ ਸੀ ਤੇ ਉਹ ਵੀ ਕਰਾਉਣਾ ਪੈਂਦਾ ਜੇ 3 ਸਾਲ ਹੋ ਜੇ ਨਹੀਂ ਹੁਣ ਨਹੀਂ ਉਹ ਨਹੀਂ ਹੈ ਅੱਛਾ ਪਰ ਉਹਦੇ ਵਾਸਤੇ ਉਹ ਨਾਲ ਜਿਹੜੇ ਹੁੰਦੇ ਐਕਸਟਰਾ ਫਾਰਮੂਲਾ ਨੇ ਉਹਦੇ ਵਿੱਚ ਉਹ ਸਾਰਾ ਕੁਝ ਪੁੱਛਦੇ ਆ ਜੀ ਵੀ ਤੁਸੀਂ ਇੱਥੇ ਇੰਗਲੈਂਡ 'ਚ ਪਹਿਲੀ ਵਾਰੀ ਕਦੋਂ ਆਏ ਸੀ ਕਿੰਨੇ ਸਾਲ ਹੋ ਗਏ ਰਹਿੰਦੇ ਉਹਨੂੰ ਅਤੇ ਤੁਹਾਡੇ ਇੰਡੀਆ ਦੇ ਜਿਹੜੇ ਦੋ ਹੈਗੇ ਕੰਟੈਕਟ ਤੁਹਾਡੇ ਨੇੜੇ ਦੇ ਆ ਫੈਮਿਲੀ ਮੈਂਬਰ ਹੋ ਸਕਦੇ ਆ ਤੇ ਉਹ 'ਚ ਜੇ ਉਹਨਾਂ ਨੂੰ ਜੇ ਲੋੜ ਪਵੇ ਤਾਂ ਉਹ ਪੁਲਿਸ ਰਿਪੋਰਟ ਵੀ ਉੱਥੋਂ ਮੰਗਾ ਸਕਦੇ ਆ ਠੀਕ ਹੈ ਲੇਕਿਨ ਜਿਹੜਾ ਇੰਡੀਅਨ ਪਾਸਪੋਰਟ ਹੈਗਾ ਮੈਂ ਇੰਡੀਅਨ ਜਾਂ ਕੋਈ ਵੀ ਪਾਸਪੋਰਟ ਹੋਵੇ ਕਰੋਨਾ ਕਰਕੇ ਚਲੋ ਕਈਆਂ ਦੇ ਐਕਸਪਾਇਰ ਵੀ ਹੋ ਗਏ ਅਜੇ ਇਹ ਇਹਦੇ 'ਚ ਛੋਟ ਨਹੀਂ ਦਿੰਦੇ ਜਿੱਦਾਂ ਹੁਣ ਪਿਛਲੇ ਸਾਲ ਤੱਕ ਹੋਇਆ ਅਤੇ ਜਦੋਂ ਹੁਣ ਖੁੱਲ੍ਹਣਾ ਅਪਲਾਈ ਕਰਨਗੇ ਜੇ ਸਾਲ ਵੀ ਲੰਘਿਆ ਨੂੰ ਹੋ ਗਿਆ ਤਾਂ ਉਹਦੇ 'ਚ ਮੇਰਾ ਖਿਆਲ ਇਹਨਾਂ ਨੂੰ ਚਾਹੀਦਾ ਛੋਟ ਦੇਣੀ ਜੀ ਹਾਂਜੀ ਚਾਹੀਦਾ ਕੰਮ ਤਾਂ ਕੋਈ ਵੀ ਨਹੀਂ ਹੋਇਆ
हाँ ਸਾਰਾ ਸਾਰਾ ਉਹਦੇ ਚ ਕਿਸੇ ਦਾ ਫਾਲਟ ਨਹੀਂ ਨਾ ਹਾਂਜੀ ਜਿਹਨੇ ਫਾਰਮ ਭਰੇ ਸੀ ਉਹ ਜੇ ਉਹਨਾਂ ਕਹੇ 6-6 ਮਹੀਨੇ ਫਾਰਮ ਭਰੇ ਨੂੰ ਉਦਾਂ ਪਏ ਆ ਜੇ ਹੁਣ ਉਹ ਜਾਣ ਤੇ ਇਹ ਕਹਿੰਦੇ ਜੀ ਤਾਂ ਫਾਰਮ ਪੁਰਾਣਾ ਹੋ ਗਿਆ ਫੇਰ ਦੁਬਾਰਾ ਭਰ ਕੇ ਲਿਆ ਉਹਨਾਂ ਨੂੰ ਤਾਂ ਉਹ ਸਿਰਦਰਦੀ ਉਨੀ ਜ਼ਿਆਦਾ ਪੈ ਗਈ ਨਾ ਬਿਲਕੁਲ ਸੋ ਇਦਾਂ ਦੇ ਕੇਸਾਂ ਵਿੱਚ ਤਾਂ ਇਹਨਾਂ ਨੂੰ ਕਰਨਾ ਚਾਹੀਦਾ ਲਿਆਜ ਹਾਂ ਹਾਂ ਤੇ ਬਾਕੀ ਆ ਜਿਹੜਾ ਇਹ ਮਤਲਬ ਹਜੇ ਪੱਕਾ ਪਤਾ ਨਹੀਂ ਇਹ ਤੁਸੀਂ ਨਿਊਜ਼ ਕਦੋਂ ਦੇਖੀ ਹੈ ਜਿਹੜੀ 5 ਲੱਖ ਦੀ ਆ ਵੀ ਇਹਦਾ ਕੱਲ ਦੀ ਖਬਰ ਹੈ ਜੀ 5 ਲੱਖ ਮਤਲਬ ਜੀ ਜਿੱਦਾਂ ਵੀ ਸਾਰੇ ਹਾਂਜੀ ਦੁਨੀਆ 'ਚੋਂ ਮੇਰਾ ਖਿਆਲ 5 ਲੱਖ ਤੇ ਛੇਤੀ ਹੋ ਜਾਣਾ ਤੇ ਇੰਡੀਆ ਦਾ ਸਾਹਮਣਾ ਉਹ ਤੇ ਉਹ ਜਿਹਦਾ ਕਹਿੰਦੇ ਵੀ 11 ਮਿਲੀਅਨ ਮਤਲਬ ਟੂਰਿਸਟ ਸਾਲ ਦਾ ਗਿਆ ਸੀਗਾ ਹਾਂ 11 ਮਿਲੀਅਨ ਸੋ ਉਹਦੇ ਹਿਸਾਬ ਨਾਲ 5 ਲੱਖ ਦਾ 15 ਕਿਲੋ ਨਾਲ ਜੀ 5 ਲੱਖ ਤੱਕ ਫੇਰ ਕੁਛ ਨਹੀਂ ਮਤਲਬ ਕੁਛ ਨਾਲ ਇਹ ਵੀ ਆ ਵੀ ਪਿਛਲਾ ਸਾਰਾ ਸਾਲ ਲੋਕੀ ਗਏ ਨਹੀਂ ਸੋ ਉਹਨਾਂ ਦੇ ਅੰਦਰ ਉਹ ਬਿਲਕੁਲ ਅੰਦਰ ਜਾਣ ਦਾ ਟੂਰਿਸਟ ਥੋੜੀ ਕਾਲੀ ਇਦਾਂ ਜ਼ਿਆਦਾ ਹੈ ਬਿਲਕੁਲ ਕਈਆਂ ਦੇ ਕੰਮ ਉੱਥੇ ਰੁਕੇ ਪਏ ਜ਼ਮੀਨਾਂ ਠੇਕੇ ਲੈਣ ਵਾਲੇ ਆ ਨਹੀਂ ਜੀ ਬਹੁਤ ਕੰਮ ਰੁਕੇ ਆ ਜਿਹੜੀਆਂ ਮਤਲਬ ਅੱਛਾ ਇੱਕ ਪੁੱਛਣ ਜੀ ਮਤਲਬ ਪਾਵਰ ਆਫ ਅਟਰਨੀ ਹਾਂਜੀ ਕਈ ਬੰਦੇ ਮਤਲਬ ਜਿੱਦਾਂ ਹੁਣ ਮਿਲਟਨ ਗੀਤ ਤੋਂ ਆਪਣੇ ਕਾਮਨਵੈਲਥ ਆਫਿਸ 'ਚੋਂ ਉੱਥੋਂ ਕਰਾ ਕੇ ਭੇਜਦੇ ਆ ਅੱਜ ਹੀ ਕਿਸੇ ਨੇ ਫੋਨ ਕੀਤਾ ਵੀ ਉਹਨਾਂ ਨੇ ਐਕਸੈਪਟ ਨਹੀਂ ਕੀਤੀ ਪਰ ਮੈਨੂੰ ਨਹੀਂ ਸਮਝ ਆਈ ਵੀ ਇਹ ਕਿਉਂ ਮਤਲਬ ਉੱਥੋਂ ਜਾਂਦੀਆਂ ਪਾਵਰ ਆਫ ਅਟਾਰਨੀ ਟੈਸਟ ਹੋ ਕੇ ਅਤੇ ਇਹਦੇ ਵਿੱਚ ਉਹ ਤਾਂ ਵੈਸੇ ਇਹਦੇ ਵਿੱਚ ਕੋਈ ਚੇਂਜ ਨਹੀਂ ਕਿਸੇ ਤਰ੍ਹਾਂ ਦੀ ਜਿੱਦਾਂ ਪਹਿਲਾਂ ਸੀਗਾ ਬਿਲਕੁਲ ਉੱਦਾਂ ਹੀ ਆ ਵੀ ਤੁਹਾਡੇ ਕੋਲ ਦੋ ਚੋਇਸ ਹੈ ਪਾਵਰ ਆਫ ਅਟਾਰਨੀ ਬਣਾ ਕੇ ਜਾਂ ਤੁਸੀਂ ਇੰਡੀਅਨ ਹਾਈ ਕਮਿਸ਼ਨ ਦੇ ਟੈਸਟ ਕਰਾ ਲਓ ਜੇ ਤੁਹਾਡੀ ਨਹੀਂ ਉੱਥੋਂ ਕਰਾਉਣੀ ਜਾਂ ਜੇ ਕੋਈ ਹਾਲਾਤ ਇੱਦਾਂ ਦੇ ਆ ਤੁਸੀਂ ਉੱਥੇ ਨਹੀਂ ਜਾ ਸਕਦੇ ਤੇ ਤੁਸੀਂ ਮਿਲਟਨ ਕੀਨਸ ਨੂੰ ਡਾਕ ਦੇ ਵਿੱਚ ਭੇਜ ਕੇ ਪਾਵਰ ਆਫ ਅਟਾਰਨੀ ਨਾਲ ਉਹਦੇ ਉਹਨਾਂ ਦੀ ਜਿਹੜੀ ਇੱਕ ਔਨਲਾਈਨ ਫਾਰਮ ਭਰ ਕੇ ਅਤੇ ਪੇਮੈਂਟ ਕਰਕੇ ਉਹਦੀ 30 ਪਾਊਂਡ ਉਹਦੀ ਫੀਸ ਹੁੰਦੀ ਆ ਵੈਸੇ ਜਿਹੜੀ ਆ ਇੱਕ ਪਾਵਰ ਅਟਾਰਨੀ ਟੈਸਟ ਕਰਾਉਣ ਦੀ ਅਤੇ 5.5 ਪਾਊਂਡ ਉਹਨਾਂ ਦੀ ਜਿਹੜੀ ਆਪਣੀ ਫੀਸ ਆ ਜਿਹੜਾ ਉਹ ਵਾਪਸ ਭੇਜਣਾ ਵਾਪਸ ਭੇਜਣ ਡਾਕ ਦਾ ਖਰਚਾ ਹੈ ਮਤਲਬ 40 ਕੁ ਪਾਊਂਡ ਤਕਰੀਬਨ ਲੱਗ ਜਾਂਦੇ ਜਿੱਦਾਂ ਉਹ ਇੱਧਰੋਂ ਵੀ ਰਿਕਾਰਡ ਡਿਲੀਵਰੀ ਫਿਰ ਉਹ ਪੇਪਰ ਕਰਨੇ ਪੈਂਦੇ ਉਹਨਾਂ ਨੂੰ ਤੇ ਉਹ ਤਕਰੀਬਨ ਮੇਰਾ ਖਿਆਲ ਹੈ ਵੀ ਇੰਨੇ ਕੁ ਚ ਹਾਂਜੀ ਹਾਂਜੀ ਵੈਸੇ ਤਾਂ ਮਤਲਬ ਪਹਿਲਾਂ ਤਾਂ ਮਿਲਟਨ ਗੀਤ ਤੋਂ ਵੱਧ ਤੋਂ ਵੱਧ 1 ਵੀਕ ਲੱਗਦੀ ਸੀ ਆ ਜਾਂਦੀ ਹੁੰਦੀ ਸੀ ਪਰ ਹੁਣ ਸ਼ਾਇਦ ਕਰੋਨਾ ਕਰਕੇ ਸਟਾਫ ਘੱਟ ਹੋਣ ਕਰਕੇ ਆਪਣੀ ਚੋਇਸ ਹੈ ਜਾਂ ਤੁਸੀਂ ਇੰਡੀਅਨ ਐਮਬੈਸੀ ਤੋਂ ਕਰਾ ਸਕਦੇ ਆ ਜਾਂ ਤੁਸੀਂ ਮਿਲਟਨ ਕੀਨਸ ਤੋਂ ਕਰਾ ਸਕਦੇ ਆ ਜੇ ਕਿਸੇ ਨੂੰ ਮੋੜਦੇ ਆ ਤੇ ਉਹ ਚ ਜੇ ਤੁਹਾਨੂੰ ਇਹਦੇ ਬਾਰੇ ਕੋਈ ਉਹਨਾਂ ਦਾ ਕੋਈ ਐਵੀਡੈਂਸ ਚਾਹੀਦੀ ਆ ਜਿਹੜੇ ਇਹਨਾਂ ਦੇ ਆਪਣੀਆਂ ਇੰਸਟਰਕਸ਼ਨ ਹੈਗੀਆਂ ਉਹ ਵੈਬਸਾਈਟ ਤੇ ਵੀ ਹੈਗੀਆਂ ਜੇ ਸਾਡੇ ਕੋਲੋਂ ਕਾਪੀ ਚਾਹੀਦੀ ਅਸੀਂ ਵੀ ਪ੍ਰਿੰਟ ਕਰ ਦਵਾਂਗੇ ਠੀਕ ਹੈ ਤੇ ਕਲੀਅਰਲੀ ਲਿਖਿਆ ਹੈ ਵੀ ਜਿਹੜਾ ਫੋਰਨ ਐਂਡ ਕਾਮਨਵੈਲਥ ਆਫਿਸ ਮਿਲਟਨ ਕੀਨਸ ਵਾਲਾ ਇਹ ਵੀ ਜਾਂ ਤੇ ਉੱਥੇ ਉਹਨਾਂ ਦੇ ਕਿਤੇ ਕਈ ਐਸੇ ਵੀ ਇਲਾਕੇ ਹੈਗੇ ਆ ਜਿੱਥੇ ਕਦੀ ਕੋਈ ਪਾਵਰ ਆਫ ਅਟਾਰਨੀ ਗਈ ਹੀ ਨਹੀਂ ਹਾਂਜੀ ਹੋ ਸਕਦਾ ਉਹਨਾਂ ਦੇ ਨੌਲੇਜ ਹੀ ਨਾ ਹੋਵੇ ਉਹਨਾਂ ਕਹਿਤਾ ਹੋਵੇ ਵੀ ਹਾਈ ਕਮਿਸ਼ਨ ਦੇ ਹੀ ਟੈਸਟ ਹੋਣੀ ਚਾਹੀਦੀ ਤੇ ਹਾਈ ਕਮਿਸ਼ਨ ਦੀ ਜਿਹੜੀ ਫੀਸ ਆ ਉਹ ਮੇਰਾ ਖਿਆਲ ਉੱਥੇ ਨਾਲੋਂ ਤਾਂ ਘੱਟ ਆ ਹਾਂਜੀ ਹਾਂਜੀ ਉਹ ਘੱਟ ਆ ਪਰ ਉਹ ਚ ਦੂਜੇ ਪਾਸੇ ਫਿਰ ਇਹ ਆ ਵੀ ਤੁਹਾਡੀ ਦਿਹਾੜੀ ਲੱਗ ਜਾਣੀ ਆ ਬਿਲਕੁਲ ਬਿਲਕੁਲ ਉਹਦੇ ਵਾਸਤੇ ਪਹਿਲਾਂ ਅਪਾਰਟਮੈਂਟ ਬਣਾਉਣੀ ਪੈਣੀ ਉਹ ਤੋਂ ਬਿਨਾਂ ਜਾ ਨਹੀਂ ਸਕਦੇ ਤੁਸੀਂ ਪਰ ਉਹ ਪੁੱਛਣ ਜੀ ਇੱਕ ਗੱਲ ਇਹ ਵੀ ਆ ਫਰਜ਼ ਕਰ ਲਓ ਕਈ ਵਾਰ ਪਾਵਰ ਆਫ ਅਟਾਰਨੀ 2 ਜਾਂ 3 ਹਾਂਜੀ 4-4 ਬੰਦਿਆਂ ਦੀ ਵੀ ਇੱਕੋ ਬਣੀ ਹੁੰਦੀ ਆ ਹਾਂਜੀ ਹਾਂਜੀ ਲੇਕਿਨ ਜਿਹੜੇ ਉੱਥੇ ਮਿਲਟਨ ਕੀ ਉੱਥੇ ਇੱਕੋ ਹੀ ਫੀਸ ਲੱਗਣੀ ਆ ਲੇਕਿਨ ਇੱਥੇ ਜਿੰਨੇ ਪਰਸਨ ਹੈਗੇ ਆ ਹਾਂਜੀ ਪਰ ਪਰਸਨ ਇਹਨਾਂ ਦੇ 19 ਪਾਊਂਡ ਮੇਰਾ ਖਿਆਲ ਹੈ ਇਹਨਾਂ ਦੀ ਸ਼ਾਇਦ 19 ਪਾਊਂਡ ਆ ਪਰ ਪਰਸਨ ਲੱਗਣੀ ਹੈ ਜੇ ਮਿਲਟਨ ਕੀ ਜਿਹੜਾ ਤਾਂ ਕੁਛ ਵੀ ਨਹੀਂ ਕੰਮ ਕਰਨਾ ਘਰੇ ਬੈਠੇ ਕੰਪਿਊਟਰ ਤੇ ਔਨਲਾਈਨ ਜਾ ਕੇ ਤੇ ਇਹਨਾਂ ਦੀ ਜਿਹੜੀ ਫੋਰਨ ਐਂਡ ਕਾਮਨਵੈਲਥ ਦੀ ਵੈਬਸਾਈਟ ਹੈ ਉੱਤੇ ਜਾ ਕੇ ਲੀਗਲਾਈਜ਼ ਡਾਕੂਮੈਂਟ ਵਾਲੇ ਸੈਕਸ਼ਨ ਦੇ ਵਿੱਚ ਉੱਤੇ ਤੁਸੀਂ ਆਪਣੇ ਡਿਟੇਲ ਭਰਨੀ ਹੈ ਨਾਂ ਐਡਰੈਸ ਤੇ ਟੈਲੀਫੋਨ ਨੰਬਰ ਤੇ ਨਾਲ ਇਹਦੀ 30 ਪਾਊਂਡ ਫੀਸ ਪੇ ਕਰ ਦੇਣੀ ਹੈ ਬਾਕੀ ਜਿਹੜੇ ਆਉਣ ਦੀ ਫੀਸ ਉਹ ਪੇ ਕਰ ਦੇਣੀ 5-5.5 ਪਾਊਂਡ ਤੇ ਉਹ ਰਸੀਦ 35 ਪਾਊਂਡ ਉਹ ਹੋ ਗਏ ਹਾਂਜੀ 35 ਪਾਊਂਡ ਪੋਸਟ ਆਫਿਸ ਤੋਂ ਤੁਸੀਂ ਜਾ ਕੇ ਰਜਿਸਟਰੀ ਕਰਾ ਦਿਓ ਚਾਹੇ ਜੇ ਜ਼ਿਆਦਾ ਸੇਫ ਫੀਲ ਕਰਦੇ ਆ ਤਾਂ ਹਾਂ ਹਾਂ ਨਹੀਂ ਉਹ ਤਾਂ ਰਜਿਸਟਰ ਹੀ ਹੋਣਾ ਚਾਹੀਦਾ ਹੈ ਨਾ ਹਾਂਜੀ ਹਾਂਜੀ ਮੈਂ ਕਾਲ ਜੇ ਕਿਸੇ ਨੇ ਕਰਨੀ ਹੋਵੇ ਤਾਂ ਲਾਈਨਾਂ ਸਾਡੇ ਓਪਨ ਆ ਕਾਲ ਕਰ ਸਕਦੇ ਆ ਅਤੇ ਕਿਉਂਕਿ ਪਹਿਲਾਂ ਆਹ ਗੱਲਬਾਤ ਜਿਹੜੀ ਸੀ ਅੱਜ ਆ ਵਿਜਿਆਂ ਦੀ 5 ਲੱਖ ਦੀ ਇਹ ਬੜੀ ਦੱਸਣ ਵਾਲੀ ਸੀ ਵੀ ਹਜੇ ਭਾਵਾਂਗੇ ਹਜੇ ਇੰਡੀਆ ਦੇ ਵਿਜੇ ਜਾਂ ਫਲਾਈਟਾਂ ਕੁਛ ਵੀ ਨਹੀਂ ਖੁੱਲੀਆਂ ਲੇਕਿਨ ਇਸ ਗੱਲ ਦੀ ਇਹ ਅਸੀਂ ਕਹਿੰਦੇ ਵੀ ਰੈਡੀ ਬਹੁਤ ਸਾਰੇ ਸੱਜਣ ਆ ਜਿਹੜੇ ਜਾਣ ਨੂੰ ਤਿਆਰ ਬੈਠੇ ਆ ਅਤੇ ਹੁਣ ਲੱਗਦਾ ਔਖਾ ਟਾਈਮ
जिदा हुण साडे वलोरहम्पटन दे विच सैजली सीट दे विच 90 बंदे दी कैपेसिटी आ उस साल दे विच ते लेकिन जिहड़ा रूल हैगा उहनूं जरूर सानूं फॉलो करना चाहिए भावें ब्याह ते भी जिदा आपां इस संकटमई समय विचों सारे ही निकले आ लेकिन ठीक आ बहुत सारे जिहड़े ब्याह एक्सटेंड करी गए मतलब हजे खुल जू पर ते हुण जो खुला काफी व्याहां दा भी जोर हुण काफी है। एक कॉल ले लिए जी। हेलो हेलो सत श्री अकाल भाजी। सत श्री अकाल जी, कौन बोलदे जी? हां जी मैं अवतार बोलदी हां इत्थे लंदन तो। जी थोड़े प्रोग्राम देखदी हुंदी हां, बहुत नाइस है भाजी, तुसीं भी बहुत नाइस है, थोड़ा जेरी एडवाइस है ओ भी बहुत नाइस है। थैंक यू जी। ते मैं पूछन भाजी ने गल करनी है। हां करो जी, करो, सुन रहे हां। हां जी सत श्री अकाल भाजी। सत श्री अकाल जी। हां जी भाजी तुसीं बहुत नाइस बंदे हां, बहुत चंगे हां। थैंक यू जी। हां जी थोड़ा प्रोग्राम भी गुरबाणी भी बहुत नाइस है। हां जी मैं थोड़े तो सलाह लेनी है, जिदा हुण मैं अपने पोते दा ब्रिटिश पासपोर्ट बना लिया, ठीक ओ इत्थे दा ही है जन्म ओहदा, ते ओहदा जिहड़ा ओसीआई भी बनिया आ हैना, ते ओ ओसीआई हुण जिदा तुसीं कहिंदे आ 20 साल तों बाद कराओ तां फिर लाइफ लई बनाउणा नहीं पैंदा, हां जी हुण ओहनूं 19वां साल वा, ते किद्दां करीए असीं? ओहदा ओसीआई कार्ड बन गया है ना? ओहदा पहलां ही बनिया आ। हां जी पहलां ही बनिया। ਉਹਨੇ ਜਦੋਂ 20 ਸਾਲ ਦੀ ਉਮਰ ਤੋਂ ਬਾਅਦ ਵਿੱਚ ਜਦੋਂ ਵੀ ਹੁਣ ਨਵਾਂ ਪਾਸਪੋਰਟ ਬਣਾਓਗੇ ਨਾ, ਹੁਣ ਜਿਹੜਾ ਪਾਸਪੋਰਟ ਬਣ ਗਿਆ ਉਹ ਜਦੋਂ ਮੁੱਕਣਾ ਆ? ਨਹੀਂ ਹੁਣ ਤਾਂ ਉਹਦਾ 10 ਸਾਲ ਬਾਅਦ ਮੁੱਕਣਾ, ਉਹ ਨਵਾਂ ਪਾਸਪੋਰਟ ਤਾਂ ਹੁਣ ਬਣਾਇਆ। ਜੀ ਜੀ ਬਿਲਕੁਲ। ਸੋ ਹੁਣ ਇਹ ਜਦੋਂ ਪਾਸਪੋਰਟ ਮੁੱਕੂਗਾ ਨਾ 10 ਸਾਲ ਬਾਅਦ ਵਾਲਾ, ਹਾਂ ਉਦੋਂ ਇਹਦਾ ਇੱਕ ਵਾਰੀ ਓਸੀਆਈ ਕਾਰਡ ਨਵਾਂ ਬਣਾਉਣਾ ਪੈਣਾ ਆ। ਅੱਛਾ ਹਾਂਜੀ। ਤੇ ਹੁਣ ਫਿਰ ਨਾ ਬਣਾਈਏ ਜਿਹੜਾ ਬਣਿਆ? ਨਹੀਂ ਅਜੇ ਸਾਰਾ ਕੁਛ ਠੀਕ ਹੈ, ਇੱਦਾਂ ਚੱਲੀ ਜਾਣਾ। ਰੂਲ ਇਹ ਹੈ ਵੀ ਜਦੋਂ 20 ਸਾਲ ਦੀ ਉਮਰ ਤੋਂ ਬਾਅਦ ਵਿੱਚ ਜਦੋਂ ਵੀ ਪਹਿਲੀ ਵਾਰੀ ਨਵਾਂ ਪਾਸਪੋਰਟ ਬਣਾਓਗੇ, 20 ਸਾਲ ਤੋਂ ਬਾਅਦ ਜਦੋਂ ਅਸੀਂ ਇਹਦਾ ਨਵਾਂ ਪਾਸਪੋਰਟ ਉਦੋਂ ਫਿਰ ਬਣਾਈਏ? ਹਾਂਜੀ ਉਦੋਂ ਬਣਾਓ। ਜਿਹੜਾ ਜਿਹੜਾ ਪੁਰਾਣਾ ਹੁਣ ਉਹ ਓਸੀਆਈ ਆ ਪਾਸਪੋਰਟ ਬਣਿਆ, ਉਹ ਹੁਣ ਚੱਲੂਗਾ ਜਿੱਦਾਂ ਅਸੀਂ ਜਾਣਾ ਕਿਤੇ ਵੀ? ਬਿਲਕੁਲ ਜੀ ਉਹੀ ਚੱਲੀ ਜਾਣਾ ਜਿੰਨਾ ਚਿਰ ਇਹਦਾ ਨਵਾਂ ਪਾਸਪੋਰਟ ਨਹੀਂ ਬਣਦਾ। ਅੱਛਾ ਜੀ, ਉਹ ਕਹੋਗੇ ਤਾਂ ਨਹੀਂ ਵੀ ਜਿਸ ਪਾਸਪੋਰਟ ਹੁਣ ਨਵਾਂ ਬਣਾਇਆ ਤਾਂ ਇਹਦੇ 'ਚ ਨੰਬਰ ਹੋਰ ਵਾ? ਨਹੀਂ ਨਹੀਂ ਇਹਦੇ 'ਚ ਉਹਨਾਂ ਨੇ ਇਹੀ ਕੰਮ ਕੀਤਾ ਸੀ, ਉਹ ਕਹਿੰਦੇ ਵੀ ਜਿਹੜੇ ਰੂਲ ਇਹ ਆ ਵੀ ਜਿਹੜੇ 20 ਸਾਲ ਤੋਂ ਘੱਟ ਉਮਰ ਦੇ ਆ ਉਹਨਾਂ ਨੇ ਜਦੋਂ ਨਵਾਂ ਪਾਸਪੋਰਟ ਬਣਾਉਣਾ ਹੈ ਨਾ, ਹਾਂ ਉਹਨਾਂ ਨੇ ਓਸੀਆਈ ਕਾਰਡ ਨਹੀਂ ਨਵਾਂ ਬਣਾਉਣਾ, ਓਸੀਆਈ ਚੱਲੀ ਜਾਣਾ, ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਨਵੇਂ ਪਾਸਪੋਰਟ ਦਾ ਨੰਬਰ ਅਪਲੋਡ ਕਰਨਾ ਆ। ਉਹ ਅਪਲੋਡ ਕਰਕੇ ਫਿਰ ਅਸੀਂ ਉਹ ਜਿੱਦਾਂ ਪ੍ਰਿੰਟ ਆਊਟ ਕਰ ਲੈਣਾ? ਹਾਂਜੀ ਹਾਂਜੀ, ਉਹਦੇ ਨਾਲ ਆਪਣੀ ਈਮੇਲ ਦੇ ਦੇਣੀ ਆ, ਉਹ ਤੁਹਾਨੂੰ ਮੁੜ ਕੇ ਈਮੇਲ ਆ ਜਾਣੀ, ਠੀਕ ਹੈ ਜੀ ਤੁਹਾਡੇ ਨਵੇਂ ਪਾਸਪੋਰਟ ਦੀ ਤੁਹਾਨੂੰ ਡਿਟੇਲ ਮਿਲ ਗਈ ਆ। ਜਦੋਂ 20 ਸਾਲ ਦੀ ਉਮਰ ਤੋਂ ਬਾਅਦ ਵਿੱਚ ਜਦੋਂ ਵੀ ਨਵਾਂ ਪਾਸਪੋਰਟ ਪਹਿਲੀ ਵਾਰੀ ਬਣਦਾ ਆ ਉਦੋਂ ਇਹਦਾ ਨਵਾਂ ਓਸੀਆਈ ਕਾਰਡ ਬਣਨਾ ਆ। ਅੱਛਾ ਜੀ, ਜਿੱਦਾਂ ਹੁਣ ਅਸੀਂ ਜਦੋਂ ਕਿਤੇ ਕਰੋਨਾ ਹਟ ਗਿਆ ਇੰਡੀਆ ਜਾਣਾ ਹੋਊਗਾ ਸਾਨੂੰ ਰੋਕੂਗੇ ਨਾ ਫਿਰ? ਨਹੀਂ ਬਿਲਕੁਲ ਨਹੀਂ, ਨਹੀਂ ਬਿਲਕੁਲ ਨਹੀਂ। ਅੱਛਾ ਜੀ, ਸਮਝ ਹੋਰ ਵੀ ਸੌਖਾ ਕੰਮ ਕੀਤਾ ਆ ਵੀ ਹੁਣ ਪੁਰਾਣਾ ਪਾਸਪੋਰਟ ਨਹੀਂ ਨਾਲ ਲੈ ਕੇ ਜਾਣਾ, ਸਿਰਫ ਨਵਾਂ ਪਾਸਪੋਰਟ ਲੈ ਕੇ ਜਾਣਾ ਤੇ ਓਸੀਆਈ ਕਾਰਡ ਲੈ ਕੇ ਜਾਣਾ ਆ। ਅੱਛਾ ਜੀ ਜੀ, ਤੇ ਅੱਛਾ ਜਦੋਂ ਫਿਰ ਇਹਨਾਂ ਨੇ ਉਹ ਕੱਢਣਾ ਫਿਰ ਅਸੀਂ ਇਹ ਨੰਬਰ ਉਹਨਾਂ ਨੂੰ ਦੇ ਰਹੀ ਹੈ ਬ੍ਰਿਟਿਸ਼ ਪਾਸਪੋਰਟ ਦਾ? ਹਾਂਜੀ, ਤੇ ਉਹ ਫਿਰ ਤੁਹਾਨੂੰ ਦੇ ਦੇਊਗੀ? ਹਾਂਜੀ। ਉਨੀ ਸਾਲ ਹੋ ਗਏ, ਠੀਕ ਹੈ 20 ਸਾਲ ਤੋਂ ਕਾਲ ਲੈ ਲਈ। ਹੈਲੋ ਹੈਲੋ ਜੀ, ਭਾਈ ਭੂਸ਼ਣ ਤੇ ਭਾਈ ਲੱਖਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਫਤਿਹ ਜੀ। ਮੈਂ ਬਹਾਦਰ ਸਿੰਘ ਬੋਲਦਾ। ਹਾਂ ਜੀ ਬਹਾਦਰ ਸਿੰਘ ਜੀ, ਕੀ ਹਾਲ ਚਾਲ, ਠੀਕ ਹੋ ਜੀ? ਪਹਿਲਾਂ ਤਾਂ ਤੁਹਾਡਾ ਕਹਿੰਦਾ ਜਿਹੜਾ ਸ਼ੋਅ ਹੈ ਇਹਨੂੰ ਅਸੀਂ ਉਡੀਕਦੇ ਹੁੰਦੇ ਹਾਂ, ਜਿਵੇਂ ਆਪਣੇ ਜਿਹੜੇ ਹਾਲ ਬਹੁੰਦੇ ਹੁੰਦੇ ਸੀ ਉਹ ਉਡੀਕਦੇ ਹੁੰਦੇ ਸੀ ਵੀ ਕਦੋਂ ਆਊਗਾ ਵੀ ਪ੍ਰਸ਼ਾਦਾ, ਕਹਿੰਦਾ ਇੱਕ ਨਹੀਂ। ਹਾਂਜੀ ਹਾਂਜੀ,
ਹਾਂ ਜੀ ਭਾਈ ਸਾਹਿਬ ਮੈਂ ਇੱਕ ਗੱਲ ਇੱਕ ਸਵਾਲ ਜਿਹਾ ਪੁੱਛਣਾ ਮੇਰਾ ਔਕੜ ਜਿਹਾ ਜਿਵੇਂ ਆਪਣੇ ਕਹਿੰਦਾ ਜਿਵੇਂ ਪੁਰਾਣੇ ਸਿਆਣੇ ਆ ਜਿਹੜੇ ਜੋ ਚੜਾਈਆਂ ਕਰ ਜਾਣ ਆਪਾਂ ਨੂੰ ਉਹਨਾਂ ਦੇ ਬੈਂਕ ਅਕਾਊਂਟ ਪਿੰਡਾਂ ਪੁੰਡਾਂ ਦੇ ਵਿੱਚ ਬੈਂਕਾਂ ਕਈਆਂ ਦੇ ਖੋਲੇ ਹੁੰਦੇ ਸੀ ਛੋਟੇ ਮੋਟੇ ਇੱਥੇ ਵੀ ਆ ਗਏ ਸੀਗੇ ਆਪਣੇ ਉੱਥੇ ਪਤਾ ਹੋ ਸਕਦਾ ਬਈ ਜੇ ਉਹਨਾਂ ਨੂੰ ਨਾਂ ਦੱਸ ਦੀਏ ਤੇ ਐਡਰੈਸ ਦੱਸ ਦੀਏ ਬਈ ਇਹਨਾਂ ਦੇ ਇਕੱਲੀ ਇਕੱਲੀ ਬੈਂਕ ਨੂੰ ਜੀ ਜਿਹਨਾਂ ਦਾ ਆਪਾਂ ਨੂੰ ਪਤਾ ਇੰਡੀਆ ਦੇ ਵਿੱਚ ਬਈ ਇਹਨਾਂ ਦੇ ਅਕਾਊਂਟ ਹੈਗੇ ਬਈ ਕੀ ਅਕਾਊਂਟ ਹੈ ਜੇ ਬੁੱਕਾਂ ਬਾਕਾਂ ਨਾ ਲੱਭਣ ਥੋੜਾ ਬਾਲਾ ਆਈਡੀਆ ਤਾਂ ਹੋਵੇ ਨਾ ਮਤਲਬ ਤੁਹਾਡੇ ਕੋਲ ਕੋਈ ਹੋਵੇ ਵੀ ਇਸ ਬੈਂਕ ਚ ਪੈਸੇ ਹੈਗੇ ਆ ਜੇ ਤੁਹਾਨੂੰ ਇਹ ਸ਼ੋਰ ਹੋਵੇ ਵੀ ਇਸ ਬੈਂਕ ਚ ਪੈਸੇ ਹੈਗੇ ਸੀ ਤੁਹਾਨੂੰ ਸਾਨੂੰ ਨਹੀਂ ਲੱਭ ਰਿਹਾ ਬਜ਼ੁਰਗਾਂ ਨੇ ਕਿਤੇ ਰੱਖੇ ਸੀ ਤੇ ਤੁਸੀਂ ਉਹ ਚੈੱਕ ਕਰਾ ਸਕਦੇ ਆ ਲੇਕਿਨ ਓਦਾਂ ਓਦਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਇੰਡੀਆ ਵਾਲੇ ਕਿੰਨਾ ਕੁਛ ਚੈੱਕ ਕਰਦੇ ਆ ਉਹ ਤੇ ਹੁੰਦਿਆਂ ਹੁੰਦਿਆਂ ਸਭ ਕੁਛ ਕਹਿ ਦਿੰਦੇ ਹੈ ਨੀ ਸਾਡੇ ਕੋਲ ਬਸ ਹਾਂ ਠੀਕ ਹੈ ਪਰ ਜਿਵੇਂ ਕਹਿੰਦਾ ਇੰਗਲੈਂਡ ਦੇ ਵਿੱਚ ਇਹਨਾਂ ਦੀ ਗੌਰਮੈਂਟ ਦੀ ਵੈਬਸਾਈਟ ਬਣਾਈ ਉੱਥੇ ਆਪਾਂ ਟਾਈਪ ਇਨਫੋਰਮੇਸ਼ਨ ਕਰ ਲੈਂਦੇ ਹਾਂ ਸਾਰੇ ਬੈਂਕਾਂ ਨੂੰ ਦਿੰਦੇ ਆ ਮੈਸੇਜ ਪਰ ਇਹ ਇੰਡੀਆ ਤਾਂ ਹੋਣਾ ਨੀ ਪਰ ਕਹਿੰਦਾ ਜਿਵੇਂ ਜਿਵੇਂ ਬੈਂਕਾਂ ਦਾ ਪਤਾ ਜਾਣਦੇ ਆਪਣੀਆਂ ਛੋਟੀ ਛੋਟੀਆਂ ਬੈਂਕਾਂ ਹੁੰਦੀਆਂ ਸੀ ਨਹੀਂ ਬਹਾਦਰ ਸਿੰਘ ਜੀ ਜਿੱਦਾਂ ਮੈਂ ਤੁਹਾਨੂੰ ਦੱਸਦਾ ਜਿਹੜੇ ਦੇਖੋ ਬਜ਼ੁਰਗਾਂ ਦਾ ਇਹ ਪਤਾ ਹੋਵੇ ਵੀ ਇਸ ਬੈਂਕ 'ਚ ਬਹੁਤ ਸਾਰਾ ਅਨਕਲੇਮਡ ਰੁਪਈਆ ਉੱਥੇ ਪਿਆ ਰਹਿੰਦਾ ਬੈਂਕਾਂ 'ਚ ਕਰੋੜਾਂ ਰੁਪਈਏ ਜਿਹਨਾਂ ਦਾ ਕਲੇਮ ਨਹੀਂ ਕਰਦਾ ਬਜ਼ੁਰਗ ਵੀ ਕਈ ਵਾਰ ਦੱਸਦੇ ਹੀ ਨਹੀਂ ਕਿੱਥੇ ਕਿਹੜੀ ਬੈਂਕ 'ਚ ਪੈਸੇ ਆ ਨਾ ਕੋਈ ਜੇ ਵੈਲ ਬਣਾਈ ਉਹ ਵੀ ਲੁਕੋ ਕੇ ਰੱਖ ਛੱਡਣੀ ਇਹੋ ਗੱਲਾਂ ਜਿਹੜੀਆਂ ਸਾਡੀਆਂ ਅਸੀਂ ਬੱਚਿਆਂ ਨੂੰ ਜ਼ਰੂਰ ਦੱਸਣੀਆਂ ਚਾਹੀਦੀਆਂ ਵੀ ਸਾਡੇ ਕਿੱਥੇ ਪੈਸੇ ਆ ਕਿ ਜੇ ਕਿੱਥੇ ਹੈਗੇ ਉਹ ਤਾਂ ਫਿਰ ਈਜ਼ੀ ਹੋ ਜਾਂਦਾ ਥੋੜ੍ਹਾ ਸੌਖਾ ਹੋ ਜਾਂਦਾ ਨਹੀਂ ਤਾਂ ਤੁਸੀਂ ਕਿਹੜੀ ਬੈਂਕ ਵਾਲਾ ਤੁਹਾਡੇ ਨਾਲ ਏਡੇ ਕੋਪ ਏਡਾ ਕੋਈ ਜਿਹੜਾ ਕੋਈ ਬੰਦਾ ਉੱਥੇ ਜਾ ਕੇ ਕੋਈ ਤੁਹਾਡਾ ਬਹੁਤ ਨੇੜੇ ਦਾ ਹੋਊ ਤਾਂ ਬੈਂਕ ਦੇ ਵਿੱਚ ਸਾਰਾ ਕੰਪਿਊਟਰ ਸਿਸਟਮ ਆ ਉਹਦੇ 'ਤੇ ਨਾਂ ਪਾ ਕੇ ਲੱਭ ਵੀ ਸਕਦੇ ਆ ਕਰਨਾ ਪੈਣਾ ਫਿਰ ਹਾਂਜੀ ਕਿਸੇ ਨੂੰ ਲੋੜ ਹੈਗੀ ਹੈ ਹਾਂਜੀ ਕਲੇਮ ਹੀ ਨੀ ਕਰਦੇ ਕੁਛ ਸਾਡੇ ਬੰਦੇ ਇੱਥੋਂ ਜਾਂਦੇ ਹੀ ਨੀ ਗੇ ਤੇ ਦੂਸਰੀ ਗੱਲ ਇਹ ਮੈਂ ਕਹਿੰਦਾ ਹੁੰਦਾ ਵੀ ਜਿਹੜਾ ਬੈਂਕਾਂ ਦੇ ਵਿੱਚ ਉੱਥੇ ਅਬਲਾਂ ਤੇ ਜੁਆਇੰਟ ਅਕਾਊਂਟ ਹੋਣਾ ਚਾਹੀਦਾ ਤੇ ਜੇ ਇੱਕ ਉੱਥੇ ਬਹਾਦਰ ਸਿੰਘ ਜੀ ਬਹੁਤ ਵਧੀਆ ਗੱਲ ਆ ਉੱਥੇ ਇੱਥੇ ਨਹੀਂ ਆਪਣੇ ਹੁੰਦਾ ਉੱਥੇ ਇੱਕ ਨੋਮੀਨੇਸ਼ਨ ਆ ਨੋਮੀਨੇਸ਼ਨ ਹੋ ਜਾਂਦੀ ਆ ਹਾਂਜੀ ਅੱਛਾ ਜਿਹੜਾ ਤੁਹਾਡਾ ਤੁਸੀਂ ਬੰਦੇ ਇਹ ਸੰਸਾਰ ਤੋਂ ਆਪਾਂ ਸਾਰਿਆਂ ਨੇ ਚੱਲ ਜਾਣਾ ਲੇਕਿਨ ਸਾਡਾ ਜੇ ਉੱਥੇ ਬੈਂਕ 'ਚ ਅਕਾਊਂਟ ਆ ਉਹਦਾ ਵੀ ਇਹ ਜ਼ਰੂਰ ਲਿਖਾਉਣਾ ਚਾਹੀਦਾ ਵੀ ਜੇ ਮੈਨੂੰ ਕੁਛ ਹੋ ਗਿਆ ਤਾਂ ਮੇਰੇ ਮਗਰੋਂ ਆਹ ਪੈਸਾ ਚੱਕ ਸਕਦਾ ਉਹਦੇ 'ਚ ਇੱਕ ਵੀ ਹੋ ਸਕਦੇ ਦੋ ਵੀ ਹੋ ਸਕਦੇ ਆਪਣੇ ਬੱਚਿਆਂ ਦਾ ਉਹ ਨੋਮੀਨੇਸ਼ਨ ਇੰਡੀਆ ਦੇ ਵਿੱਚ ਹੁਣ ਇਹ ਲਾਜ਼ਮੀ ਕੀਤਾ ਹੋਇਆ ਉਹਨਾਂ ਨੇ ਬਸ ਠੀਕ ਹੈ ਜੀ ਹੁਣ ਆਪਾਂ ਇਹ ਮੈਨੂੰ ਪਤਾ ਨਹੀਂ ਸੀਗਾ ਜਿਵੇਂ ਹੁਣ ਆਪਣੇ ਜਵਾਕਾਂ ਦੇ ਆ ਉਹਨਾਂ ਲਈ ਸਾਰਿਆਂ ਨੂੰ ਕਰਨਾ ਚਾਹੀਦਾ ਜਿਵੇਂ ਬਿਲਕੁਲ ਜੀ ਬਿਲਕੁਲ ਚੰਗੀ ਦੱਸੀ ਬਹੁਤ ਵਧੀਆ ਹਾਂਜੀ ਉਹ ਨੋਮੀਨੇਸ਼ਨ ਹੋਈ ਹੋਵੇ ਉਹਨਾਂ ਦਾ ਨਾਂ ਲਿਖਿਆ ਹੁੰਦਾ ਤੁਹਾਡੇ ਜੀ ਦੇ ਜੀ ਉਹ ਪੈਸੇ ਨਹੀਂ ਕਢਾ ਸਕਦੇ ਲੇਕਿਨ ਜਦੋਂ ਬੰਦਾ ਇੱਥੋਂ ਚੱਲਿਆ ਜਾਂਦਾ ਉਦੋਂ ਬਾਅਦ ਫਿਰ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਜੇ ਨੋਮੀਨੇਸ਼ਨ ਨਾ ਹੋਵੇ ਤੇ ਉਹ ਫਿਰ ਬੜਾ ਕੋਰਟਾਂ 'ਚ ਜਾਣਾ ਪੈਂਦਾ ਵੀ ਕਿੰਨੇ ਬੱਚੇ ਆ ਕਿੱਦਾਂ ਬੜਾ ਲੰਬਾ ਪ੍ਰੋਸੀਜਰ ਹੋ ਜਾਂਦਾ ਉਹ ਪੈਸੇ ਅੱਗੇ ਨਹੀਂ ਦੇ ਕੇ ਰਾਜੀ ਹੁੰਦੀ ਸਰਟੀਫਿਕੇਟ ਲੈਣਾ ਪੈਂਦਾ ਕੋਰਟ ਦੇ ਵਿੱਚੋਂ ਫਿਰ ਜਾ ਕੇ ਕਿਤੇ ਪੈਸੇ ਮਿਲਦੇ ਆ ਚੰਗਾ ਜੀ ਭਾਈ ਸਾਹਿਬ ਕੋਈ ਨੀ ਆਪਾਂ ਕਦੇ ਮਿਲਾਂਗੇ ਭੂਸ਼ਨ ਤੂੰ ਤਾਂ ਇੰਨੀ ਸੇਵਾ ਕਰਦਾ ਬਈ ਉਹ ਜਿਹੜੇ ਉਹ ਸੀ ਆਏ ਸਾਡੇ ਲਾਇਕ ਅਸੀਂ ਤਾਂ ਪੜ੍ਹੇ ਲਿਖੇ ਹੈਗੇ ਹਾਂ ਪਰ ਪੜ੍ਹੇ ਲਿਖੇ ਦੇ ਵਿੱਚ ਕੰਮ ਨਹੀਂ ਹੁੰਦਾ ਇਹਦੇ ਵਿੱਚ ਤੁਹਾਡੇ ਬਾਰੇ ਸਮਝ ਦੀ ਗੱਲ ਹੁੰਦੀ ਹੈ ਨਹੀਂ ਜੀ ਜੋ ਭੂਸ਼ਨ ਜੀ ਕੋ ਜੋ ਤਜਰਬਾ ਆ ਉਹ ਤੇ ਬੜੇ ਬਾਲੇ ਪੜ੍ਹੇ ਤੁਹਾਨੂੰ ਇੱਕ ਵਾਰ ਕਿਸੇ ਨੇ ਪਤਾ ਨਹੀਂ ਕਿਹੜੇ ਕਿਹੜੀ ਧਰਤੀ ਤੋਂ ਆਇਆ ਸੀ ਉਹਨੇ ਸਵਾਲ ਪੁੱਛੇ ਵੀ ਤੁਹਾਨੂੰ ਕੀ ਜਿੰਨਾ ਤੁਹਾਨੂੰ ਪਤਾ ਹੈ ਉਹਨਾਂ ਵਕੀਲ ਨੂੰ ਨਹੀਂ ਪਤਾ ਬੜੀ ਸਾਰਿਆਂ ਲਈ ਸਾਂਝੀ ਗੱਲ ਕੀਤੀ ਜਿਹੜੇ ਪੈਸੇ ਏਦਾਂ ਹੈਗੇ ਆ ਬਹੁਤ ਸਾਰੇ ਬਜ਼ੁਰਗ ਕਈ ਵਾਰ ਦੱਸਦੇ ਨੀ ਲੇਕਿਨ ਜੇ ਆਈਡੀਆ ਮਰਾ ਜਾਵੇ ਫਿਰ ਉਸ ਬੈਂਕ ਚ ਜਾ ਕੇ ਇਹ ਨਹੀਂ ਵੀ ਤੁਸੀਂ ਪੁੱਛ ਸਕਦੇ ਕਾਲ ਲੈ ਲਈਏ ਹੈਲੋ ਹਾਂਜੀ ਹੈਲੋ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭਾਜੀ ਮੈਂ ਨਾ ਬ੍ਰੈਕਟ ਪਾਸਵਰਡ ਨਵਾਂ ਬਣਾਇਆ ਆ ਉਹ ਮੈਂ ਪੁੱਛਣਾ ਸੀ ਤੇ OCS ਦਾ ਨੰਬਰ ਹੁਣ ਉਹ ਤੇ ਪਾਉਣਾ ਪੈਣਾ ਜ਼ਰੂਰੀ ਹੈ ਮੇਰੀ ਉਮਰ ਤੋਂ ਕੁਛ ਨੀ ਕਰਨਾ ਮੁੜ ਕੇ ਸਾਰੀ ਉਮਰ
ਹੈਲੋ ਮੇਰੇ ਖਿਆਲ ਕਾਲ ਡ੍ਰੌਪ ਹੋ ਗਈ ਉਹਦਾ ਦੱਸ ਦਿਓ ਸ਼ਾਇਦ ਸੁਣਦੇ ਹੋਣ ਦੱਸ ਦਿਓ ਹਾਂਜੀ ਸਿੱਧਾ ਜਿਹਾ ਰੂਲ ਇਹੀ ਹੈ ਜੀ ਕਿ ਜੇ ਤੁਸੀਂ OCI ਕਾਰਡ 50 ਸਾਲ ਦੀ ਉਮਰ ਤੋਂ ਬਾਅਦ ਵਿੱਚ ਲੈ ਆਇਆ ਮਤਲਬ ਫਿਰ ਤੁਸੀਂ ਬਾਕੀ ਉਮਰ ਕੁਛ ਨਹੀਂ ਕਰਨਾ ਸਿਰਫ ਨਵਾਂ ਪਾਸਪੋਰਟ ਲੈ ਜਾ ਕਰਨਾ ਅਤੇ OCI ਕਾਰਡ ਲੈ ਜਾ ਕਰਨਾ ਜੇ 50 ਸਾਲ ਤੋਂ ਪਹਿਲਾਂ OCI ਲਿਆ ਸੀਗਾ ਹੁਣ ਤੁਸੀਂ 50 ਸਾਲ ਤੋਂ ਉੱਪਰ ਹੋ ਗਏ ਨਵਾਂ ਬਣਾ ਲਿਆ ਪਾਸਪੋਰਟ ਅਤੇ ਫਿਰ ਤੁਹਾਨੂੰ ਉਹਦੀ ਡਿਟੇਲ ਜਸਟ ਅਪਡੇਟ ਕਰਨੀ ਪੈਣੀ ਕਾਲ ਲੈ ਲਈ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਜੀ ਪ੍ਰਵੀਨ ਸਿੰਘ ਬੋਲਦਾ ਜੀ ਹਾਂਜੀ ਇੰਡੀਆ ਦੇ ਮਦਰ ਫਾਦਰ ਹੁਣ ਐਕਸਪਾਇਰ ਹੋ ਗਏ ਤੇ ਪਰ ਉਹਨਾਂ ਦਾ ਵੀ ਮੇਰੇ ਕੋਲ ਬ੍ਰਿਟਿਸ਼ ਪਾਸਪੋਰਟ ਆ ਪੁਰਾਣੇ ਪਏ ਆ ਤੇ ਕੋਈ ਸਰਟੀਫਿਕੇਟ ਨਹੀਂ ਹੈਗੇ ਬਰਥ ਸਰਟੀਫਿਕੇਟ ਜਾਂ ਕੁਛ ਕਿਉਂਕਿ ਉਹ ਤਾਂ ਬਹੁਤ ਪੁਰਾਣੇ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਆਪਸ਼ਨਸ ਤੁਹਾਡੇ ਕੋਲ ਹੁੰਦੀਆਂ ਆ ਇੱਕ ਤਾਂ ਇਹ ਆ OCI ਕਾਰਡ ਉਹ ਲੈ ਸਕਦੇ ਜਿਹੜੇ ਜਾਂ ਤਾਂ ਆਪ ਇੰਡੀਅਨ ਸੀਗੇ ਬ੍ਰਿਟਿਸ਼ ਬਣਨ ਤੋਂ ਪਹਿਲਾਂ ਮਤਲਬ ਜੇ ਤੁਸੀਂ ਜੇ ਬ੍ਰਿਟਿਸ਼ ਬੋਰਨ ਆ ਤੁਸੀਂ ਪਹਿਲਾਂ ਇੰਡੀਅਨ ਨੈਸ਼ਨੈਲਿਟੀ ਹੈ ਹੀ ਨਹੀਂ ਸੀ ਮਤਲਬ ਫਿਰ ਤੁਸੀਂ ਆਪਣੇ ਪੇਰੈਂਟਸ ਦੇ ਬੇਸਿਸ 'ਤੇ ਲੈ ਸਕਦੇ ਆ ਫਾਦਰ ਜਾਂ ਮਦਰ 'ਚੋਂ ਕੋਈ ਵੀ ਪਹਿਲਾਂ ਇੰਡੀਅਨ ਸੀ ਚਾਹੇ ਬਾਅਦ 'ਚ ਬ੍ਰਿਟਿਸ਼ ਬਣ ਗਏ ਜਾਂ ਸਟਿਲ ਇੰਡੀਅਨ ਆ ਜੇ ਜੇ ਉਹ ਵੀ ਬ੍ਰਿਟਿਸ਼ ਹੈ ਫਿਰ ਤੁਸੀਂ ਦਾਦੇ ਦਾਦੀ ਨਾਨੇ ਨਾਨੀ ਵੱਲੋਂ ਵੀ ਜਾ ਸਕਦੇ ਆ ਪਰ ਉਹਨਾਂ ਦੇ ਨਾ ਜਿੱਦਾਂ ਹੁਣ ਦਾਦਾ ਦਾਦੀ ਜੋ ਫਾਦਰ ਵੀ ਸਾਰੇ ਇੰਡੀਆ ਦੇ ਬੋਰਨ ਆ ਉਹ ਸਾਡੇ ਪਾਸਪੋਰਟ 'ਤੇ ਹੈਗਾ ਆ ਡੇਟ ਆਫ ਬਰਥ ਪਲੇਸ ਆਫ ਬਰਥ ਸਾਰਾ ਸਾਰਾ ਕੁਝ ਪਰ ਉਹ ਨਹੀਂ ਕਾਊਂਟ ਕਰਨਗੇ ਨਹੀਂ ਇੱਕ ਹੋਰ ਤੁਹਾਡੇ ਕੋਲ ਆਪਸ਼ਨ ਹੁੰਦੀ ਮਤਲਬ ਜੇ ਜੇ ਤੁਹਾਡੇ ਪਾਰਟਨਰ ਦੀ ਸਿਟੀਜ਼ਨਸ਼ਿਪ ਇੰਡੀਅਨ ਹੋਣੇ ਆ ਜਾਂ ਉਹ ਪਹਿਲਾਂ ਇੰਡੀਅਨ ਹੁੰਦੇ ਸੀਗੇ ਤੇ ਉਹਨਾਂ ਦੇ ਬੇਸਿਸ 'ਤੇ ਵੀ ਤੁਸੀਂ ਲੈ ਸਕਦੇ ਆ ਇੰਡੀਆ ਜਾਣਾ ਪੈਂਦਾ ਨੇਟਿਵਿਟੀ ਸਰਟੀਫਿਕੇਟ ਬਣਾਉਣ ਲਈ ਜੇ ਜੇ ਤੁਹਾਨੂੰ ਇਹ ਵੀ ਕੰਮ ਔਖਾ ਲੱਗਦਾ ਹੋਵੇ ਫਿਰ ਇੱਥੇ ਤੁਸੀਂ ਆਪਣੇ ਪੇਰੈਂਟਸ ਦੀ ਇੱਦਾਂ ਦੀ ਕੋਈ ਐਵੀਡੈਂਸ ਦੇ ਸਕਦੇ ਆ ਜੇ ਤੋਂ ਇਹ ਪਤਾ ਲੱਗਦਾ ਕਿ ਉਹ ਬ੍ਰਿਟਿਸ਼ ਬਣਨ ਤੋਂ ਪਹਿਲਾਂ ਇੰਡੀਅਨ ਹੁੰਦੇ ਸੀਗੇ ਜਾਂ ਤੁਹਾਡਾ ਇੰਡੀਆ ਦਾ ਕਨੈਕਸ਼ਨ ਹੈਗਾ ਆ ਜੇ ਉਹਨਾਂ ਦੇ ਕੋਈ ਇੰਡੀਆ ਦੇ ਕੋਈ ਪ੍ਰੋਪਰਟੀ ਦੇ ਡਾਕੂਮੈਂਟਸ ਹੈਗੇ ਆ ਜਾਂ ਹੈਗੇ ਆ ਥੋੜੇ ਬਹੁਤ ਹਾਂਜੀ ਤੁਹਾਡੇ ਜ਼ਮੀਨ ਦੀਆਂ ਫਰਦਾਂ ਹੋ ਜਾਂਦੀਆਂ ਹਾਂਜੀ ਫਰਦਾਂ ਹਾਂਜੀ ਜੇ ਤੁਹਾਡਾ ਜਾਂ ਪੇਰੈਂਟਸ ਦਾ ਪੈਨ ਕਾਰਡ ਬਣਿਆ ਪੈਨ ਕਾਰਡ ਦਾ ਮਤਲਬ ਬੰਦਾ ਇੰਡੀਅਨ ਹੀ ਆ ਤੇ ਉਹੀ ਪੈਨ ਕਾਰਡ ਬਣਾਉਂਗੇ ਮੇਰਾ ਪੈਨ ਕਾਰਡ ਬਣ ਗਿਆ ਜੀ ਤੇ ਉਹਦੇ ਨਾਲ ਫਿਰ ਜੇ ਜੇ ਇੰਡੀਆ 'ਚ ਥੋੜ੍ਹਾ ਤੁਸੀਂ ਟਾਈਮ ਸਪੈਂਡ ਕੀਤਾ ਆ ਕਿਤੇ ਸਕੂਲ ਗਏ ਆ ਕਾਲਜ ਗਏ ਆ ਜਾਂ ਉੱਥੇ ਕੁਛ ਇੱਦਾਂ ਦੇ ਤੁਹਾਡਾ ਉੱਥੇ ਥੋੜ੍ਹਾ ਚਿਰ ਰਹਿਣ ਦਾ ਕੁਛ ਐਵੀਡੈਂਸ ਹੈਗੀ ਆ ਉਹ ਲਾ ਕੇ ਜਸਟ ਇਹੀ ਪ੍ਰੂਵ ਕਰਨਾ ਹੁੰਦਾ ਵੀ ਤੁਹਾਡਾ ਇੰਡੀਆ ਨਾਲ ਕਨੈਕਸ਼ਨ ਹੈਗਾ ਆ ਤੁਸੀਂ ਇੰਡੀਅਨ ਸੀ ਬ੍ਰਿਟਿਸ਼ ਬਣਨ ਤੋਂ ਪਹਿਲਾਂ ਜਾਂ ਜਸਟ ਮਤਲਬ ਜੇ ਤੁਹਾਡੇ ਪੇਰੈਂਟਸ ਜੇ ਉੱਥੇ ਇੰਡੀਆ ਰਹਿੰਦੇ ਸੀਗੇ ਅਤੇ ਉਹਨਾਂ ਦਾ ਕੋਈ ਇੰਡੀਆ ਦਾ ਰੈਜੀਡੈਂਸ ਦਾ ਕੋਈ ਪ੍ਰੂਫ ਹੋਵੇ ਜੇ ਉਹਨਾਂ ਦੀ ਡੈਥ ਹੋ ਗਈ ਆ ਇੰਡੀਆ ਡੈਥ ਹੋਈ ਸੀ ਉਹ ਸਰਟੀਫਿਕੇਟ ਇੰਡੀਆ ਵਾਲੇ ਹੋਣੇ ਆ ਫਾਦਰ ਦੀ ਡੈਥ ਇੰਡੀਆ ਹੋਈ ਜੀ ਉਹ ਸਾਰਾ ਹੈਗਾ ਹਾਂਜੀ ਮਤਲਬ ਡੈਥ ਸਰਟੀਫਿਕੇਟ ਸਾਰਾ ਕੁਝ ਹੈਗਾ ਹਾਂਜੀ ਮਤਲਬ ਜੇ ਜੇ ਤੁਸੀਂ ਜੇ ਇੰਡੀਆ ਵਿਜ਼ਿਟ ਕੀਤਾ ਤੁਹਾਡੇ ਪਾਸਪੋਰਟ 'ਤੇ ਇੰਡੀਆ ਦੇ ਵੀਜ਼ੇ ਲੱਗੇ ਹੁੰਦੇ ਆ ਸੋ ਉਹ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਸਾਰੀ ਉਮਰ ਇੰਡੀਆ ਹੀ ਆਇਆ ਤੋ ਇੰਡੀਅਨ ਹੀ ਆ ਬੋਰਨ ਕਿੱਥੇ ਦੇ ਪੁੱਛਦਾ ਮੈਂ ਬਾਹਰਲੇ ਵਿੱਚ ਬੋਰਨ ਹੈਗੇ ਆ ਨਹੀਂ ਇਹਨਾਂ ਦਾ ਹਾਂਜੀ ਉਹ ਚਲੇ ਗਏ ਉਹ ਬੇਨਤੀ ਕਰਨੀ ਸੀ ਵੀ ਮੈਂ ਪੁੱਛਣਾ ਸੀ ਜਿਹੜਾ OCI ਕਾਰਡ ਵਾਲਾ ਪਰਸਨ ਆ ਉਹ ਇੰਡੀਆ ਦੇ ਵਿੱਚ ਬ੍ਰਿਟਿਸ਼ ਪਾਸਪੋਰਟ ਹੋਲਡਰ ਵਾ ਕਿੰਨਾ ਚਿਰ ਰਹਿ ਸਕਦਾ ਵੱਧ ਤੋਂ ਵੱਧ ਜਿੰਨਾ ਚਿਰ ਮਰਜ਼ੀ ਜੀ ਇਹ ਤੁਹਾਡੀ ਮਰਜ਼ੀ ਆ ਜੀ ਅੱਛਾ ਨਹੀਂ ਕੋਈ ਬੰਦਿਸ਼ ਤਾਂ ਨਹੀਂ ਪਿਆਉਣ ਦੀ ਕੋਈ ਨਾ ਨਾ ਬਿਲਕੁਲ ਨਹੀਂ ਮਤਲਬ ਤੁਸੀਂ ਆਪਣੀ ਸਹੂਲਤ ਦੇਖਣੀ ਆਪਣੀ ਜੇਬ ਦੇਖਣੀ ਆ ਵੀ ਕਿੰਨਾ ਚਿਰ ਤੁਸੀਂ ਇੱਥੇ ਅਫੋਰਡ ਕਰ ਸਕਦੇ ਆ ਤੁਹਾਡੀ ਗੱਲ ਠੀਕ ਆ ਤੁਹਾਡੇ ਪੁੱਛਦਾ ਕੋਈ ਲਿਮਟ ਨਹੀਂ ਗੀ ਜੀ ਇਹਦੇ ਚ ਬਿਲਕੁਲ OCI ਦੀ ਇਹੋ ਹੀ ਇੱਕ ਬਿਊਟੀ ਹੈ ਬਈ OCI ਵਾਲਾ ਜਿੰਨਾ ਚਿਰ ਮਰਜ਼ੀ ਉੱਥੇ ਰਹੇ
फर्ज कर लो उत्थे ब्रिटिश पासपोर्ट लंघ गया उत्थों भी बना सकदा साढ़े बंदे उदा इन्ना चिर दे विच कितने कितने चक्कर मारना ही पैंदा जिहड़े उत्थे भी रह रहे परमानेंट ही बंदे जाके रह रहे ओसी वाले सज्जन उत्थे बैठे अपने कारोबार करदे आ खेती करदे आ ते उहनां नूं मतलब क्योंकि इह गल चलो उहनां दे पुछण दे बहुत सारे लोकां दा वी कई वार क्वेश्चन आया सुपरवीजा लेना चाहने कैनेडा दी सानू कित्थों हेल्प मिल सकती है सुपरवीजा लेने लई ਦੱਸੋ ਭੂਸ਼ਣ ਜੀ ਕੈਨੇਡਾ ਦੇ ਵੀਜ਼ੇ ਵਾਸਤੇ ਆਪਣੇ ਕੋਲ ਕੋਈ ਐਕਸਪਰਟ ਹੈ ਨਹੀਂ ਇਹ ਤਾਂ ਉੱਥੇ ਸ਼ੈਫੀਲਡ ਵਿੱਚ ਕਿਤੇ ਕੋਈ ਕਿਸੇ ਟਰੈਵਲ ਏਜੰਟ ਨਾਲ ਗੱਲ ਕਰ ਸਕਦੇ ਹਾਂ ਜਾਂ ਕੋਈ ਇਹਦੇ ਵਾਸਤੇ ਤੁਹਾਡੇ ਕੋਲ ਨੈਸ਼ਨੈਲਿਟੀ ਕਿਹੜੀ ਹੈ ਜੀ ਨੈਸ਼ਨੈਲਿਟੀ ਬ੍ਰਿਟਿਸ਼ ਹੈ ਜੀ ਸਾਡੇ ਕੋਲ ਬ੍ਰਿਟਿਸ਼ ਹੈ ਤੁਸੀਂ ਉਦਾਂ ਤਾਂ ਫਿਰ ਨਹੀਂ ਤਾਂ ਕਲੀਅਰ ਕਰਕੇ ਉਹਦੇ $7 ਫੀਸ ਹੁੰਦੀ ਆ ਉਹ ਤਾਂ ਜਦੋਂ ਮਰਜ਼ੀ ਜਾ ਸਕਦੇ ਤੁਸੀਂ मेनु लगता भी बेस्ट एडवाइस ऐसा मिल सकती तुसी अपने बेटे नु कहो तो बेटा कैनेडा च रहिंदा ना ओ उत्थों किसे कोलो पता करके दसे तुहानू अच्छा मतलब उधरों तुहानू इहदे बारे ज्यादा ज्यादा चंगी सलाह मिल सकती है कैनेडा तो कनेडियन ਕਨੇਡਾ ਜਾ ਕੇ 2 ਸਾਲ ਲਈ ਉਹਦਾ ਉਹ ਹੁੰਦਾ ਤੇ ਇਦਾਂ ਬਹੁਤ ਜਾ ਰਹੇ ਇੰਡੀਆ ਤੋਂ ਤਾਂ ਸੁਪਰ ਵੀਜ਼ੇ ਤੇ ਬਹੁਤ ਜਾ ਰਹੇ ਆ ਹਾਂਜੀ ਉਸ ਫੇ ਹੁਣ ਉਹ ਜਦੋਂ ਹੁਣ ਪੰਜਾਬ ਤੋਂ ਸਟੂਡੈਂਟ ਜਾਣ ਲੱਗ ਪਏ ਆ ਹਾਂਜੀ ਤੇ ਜਿਹੜੇ ਹੁਣ ਉੱਥੇ ਪੱਕੇ ਹੋਣ ਲੱਗ ਪਏ ਆ ਤੇ ਉਹ ਫਿਰ ਹੁਣ ਆਪਣੇ ਪੇਰੈਂਟਸ ਨੂੰ ਸੁਪਰ ਵੀਜ਼ਾ ਲੈ ਕੇ ਉਹਨਾਂ ਦਾ ਵੀ ਜਦੋਂ ਮਰਜ਼ੀ ਆ ਚਲੇ ਗਏ ਤੇ ਆ ਗਏ ਹਾਂ ਉਹ ਚਾਹੇ ਸਟੂਡੈਂਟ ਪੱਕੇ ਵੀ ਨਹੀਂ ਪੇਰੈਂਟਸ ਫੇਰ ਵੀ ਜਾ ਸਕਦੇ ਉੱਥੇ ਜੀ ਹਾਂਜੀ ਕਈ ਕਈ ਗਏ ਆ ਹਾਂਜੀ ਹਾਂ ਜਾ ਸਕਦੇ ਵਿਜ਼ਟਰ ਦੇ ਤੌਰ ਤੇ कनेडा वाले जेडे वीजा रहत 6 महीने तो बाद नहीं सकते पर जिन्ने चिर दी पासपोर्ट दी वैलिडिटी है उन्ना चिर दा वीजा ला दिंदे आ ओ ठीक है हां जी जे पासपोर्ट 10 साल दा तो 10 साल दा वीजा लग जांदा फिर लेकिन 6 महीने तक ही रह सकदे ओ मल्टीपल मल्टीपल कहिंदे पंजाब वाले मैनूं लगदा कनेडा इदां ही जदों फगवाड़ा आया ना जिदा हुण इन्हां ने हजे वैबसाइट शुरू नहीं कीती जिहड़ी आपां फोटो ते पासपोर्ट दा नंबर अपलोड करना ते हल्ले ते तकरीबन कोई भी चेंज करन दी लोड़ नहीं किसी नूं क्योंकि 31 दिसंबर तक जे जे लोड भी हैगी तो 31 दिसंबर तक इन्होंने राय दी एक कॉल ले लिया हेलो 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 हाँ जी हाँ जी हाँ जी मैं वकील साहब ना गल करनी सी हाँ जी करो जी मैं इंडियन पासपोर्ट बारे गल करनी है हाँ जी दसो एक्चुअली मेरे बेटे दा इंडियन पासपोर्ट है और एक्सपायर हो गया सी जनवरी च जी फिर असी ऑनलाइन एप्लीकेशन भी भरी सी रिन्यूअल वास्ते जी अपॉइंटमेंट की डेट भी देती सी बट कोविड करके फिर कैंसल करती सी अपॉइंटमेंट
ਉਸ ਤੋਂ ਬਾਅਦ ਫਿਰ ਸਾਨੂੰ ਅਪਾਇੰਟਮੈਂਟ ਮਿਲ ਨਹੀਂ ਰਹੀ ਹੈਗੀ, ਅਸੀਂ ਆਨਲਾਈਨ ਟਰਾਈ ਵੀ ਬਹੁਤ ਕਰ ਰਹੇ ਹਾਂ ਜੀ, ਪਤਾ ਨਹੀਂ ਹੁਣ ਕੀ ਚੱਕਰ ਹੋ ਰਿਹਾ ਕਿਉਂ ਨਹੀਂ ਮਿਲ ਰਹੀ ਅਪਾਇੰਟਮੈਂਟ। ਹਾਂਜੀ, ਤੁਸੀਂ ਕਿਹੜੀ ਜਗ੍ਹਾ ਰਹਿੰਦੇ ਆ? ਬਰਮਿੰਗਮ ਚ। ਅਸੀਂ ਰੈਡਿੰਗ ਰਹਿੰਦੇ ਆ। ਤੁਹਾਨੂੰ ਲੰਡਨ ਵਾਲਾ ਹਾਈ ਕਮਿਸ਼ਨ ਪੈਂਦਾ ਆ, ਤੁਸੀਂ ਨਾ ਉਹਨਾਂ ਨੂੰ, ਅਸੀਂ ਹੰਸਲੋ ਦਾ ਟਰਾਈ ਕਰਿਆ ਸੀ। ਹਾਂਜੀ, ਉਹਨਾਂ ਦੀ ਨਾ ਵੈਬਸਾਈਟ ਦੇ ਉੱਤੇ ਡਿਟੇਲ ਦਿੱਤੀ ਆ ਹਾਈ ਕਮਿਸ਼ਨ ਲੰਡਨ ਵਾਲਿਆਂ ਦੇ, ਵੀ ਜਿਹੜੇ ਮਤਲਬ ਜਿਹੜੇ ਕੋਈ ਐਮਰਜੈਂਸੀ ਕੇਸਿਸ ਆ ਨਾ, ਉਹਨਾਂ ਨੂੰ ਉਹਨਾਂ ਵਾਸਤੇ ਇੱਕ ਵੱਖਰੀ ਈਮੇਲ ਦਿੱਤੀ ਉਹਨਾਂ ਦੀ, ਉੱਤੇ ਤੁਸੀਂ ਜਿਹੜਾ ਫੋਰਮ ਸਾਰਾ ਭਰਿਆ ਆ ਉਹਦੀ ਤੁਸੀਂ ਸਕੈਨ ਕਰਕੇ ਜਾਂ ਆਪਣੇ ਫੋਨ 'ਤੇ ਫੋਟੋ ਖਿੱਚ ਕੇ ਅਤੇ ਉਹਨਾਂ ਨੂੰ ਈਮੇਲ ਕਰਨਾ ਸਾਰਾ ਉਹ, ਅਤੇ ਉੱਤੇ ਜਿਹੜਾ ਸਬਜੈਕਟ ਹੈ ਈਮੇਲ ਕਰਨਾ, ਉਹ 'ਚ ਲਿਖਣਾ ਰਿਕੁਐਸਟ ਫੋਰ ਪ੍ਰਾਇਓਰਟੀ ਅਪੁਆਇੰਟਮੈਂਟ, ਰਿਕੁਐਸਟ ਫੋਰ ਪ੍ਰਾਇਓਰਟੀ ਅਪੁਆਇੰਟਮੈਂਟ। ਈਮੇਲ ਕਰਨ ਈਮੇਲ ਭਾਜੀ ਕੀਤੀ ਸੀ ਜਦੋਂ ਤੁਸੀਂ ਪਿਛਲੇ ਵਾਰੀ ਤੁਸੀਂ ਦੱਸਿਆ ਸੀ ਨਾ ਕਿ ਕੋਈ ਵੈਬਸਾਈਟ ਦਾ ਨਾਮ ਦਿੱਤਾ ਸੀ, ਉੱਤੇ ਅਸੀਂ ਈਮੇਲ ਵੀ ਕੀਤੀ ਸੀ ਬਟ ਕੋਈ ਰਿਸਪੌਂਸ ਨਹੀਂ ਆਇਆ ਹੈਗਾ ਹਾਲ ਤੱਕ। ਫਿਰ ਤੁਸੀਂ ਉਹਨਾਂ ਫੋਨ ਕਰਕੇ ਦੇਖੋ ਰਿਸੈਪਸ਼ਨ ਵਾਲਿਆਂ ਤੇ, ਉਹੀ ਤੁਹਾਨੂੰ ਦੱਸ ਸਕਦੇ ਆ, ਕਿਉਂਕਿ ਜਿਹੜੇ ਅਰਜੈਂਟ ਵਾਲੇ ਆ ਨਾ ਉਹਨਾਂ ਨੂੰ ਕਿਹਾ ਵੀ ਉਹਨਾਂ ਨੇ ਉਸ ਜਿਹੜਾ ਅਪੁਆਇੰਟਮੈਂਟ ਵਾਲਾ ਬਾਕੀਆਂ ਦਾ ਸਿਸਟਮ ਹੈ ਤੁਸੀਂ ਉਧਰਲੇ ਪਾਸੇ ਨਹੀਂ ਜਾਣਾ, ਤੁਸੀਂ ਉਹਨਾਂ ਨਾਲ ਸਿੱਧਾ ਹੀ ਕੰਟੈਕਟ ਕਰ। ਕਿਉਂਕਿ ਆਲਰੇਡੀ 6 ਮੰਥ ਤਾਂ ਹੋ ਚੁੱਕੇ ਆ ਐਕਸਪਾਇਰ ਹੋਏ ਨੇ ਨਾ ਪਾਸਪੋਰਟ ਨੂੰ। ਪਾਸਪੋਰਟ ਜਿੰਨਾ ਮਰਜ਼ੀ ਐਕਸਪਾਇਰ ਹੋ ਗਿਆ ਹੋਵੇ ਉਹਦਾ ਤੁਹਾਡੀ ਐਪਲੀਕੇਸ਼ਨ 'ਤੇ ਕੋਈ ਫਰਕ ਨਹੀਂ ਪੈਣਾ, ਉਹਨਾਂ ਨੇ ਉਹ ਗੱਲ ਇਹ ਆ ਵੀ ਅਪੁਆਇੰਟਮੈਂਟ ਤੁਹਾਨੂੰ ਜਲਦੀ ਦੇਣੀ ਆ। ਦੇਖੋ ਜੀ, ਵੀ ਇੱਕ ਦਰਸ਼ਕਾਂ ਨੂੰ ਮੈਂ ਦੱਸਾਂ, ਕਿਉਂਕਿ ਅਪੁਆਇੰਟਮੈਂਟਾਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ ਵੀ 7 ਤੋਂ 7 ਇਕਦਮ ਕਲੈਕ ਕਰ ਲੈਂਦੇ, ਅਗਸਤ ਤੱਕ ਤਾਂ ਉਦਾਂ ਹੀ ਰਸ਼ ਪੈ ਗਿਆ ਬਹੁਤ ਜ਼ਿਆਦਾ। ਕਾਫੀ ਜ਼ਿਆਦਾ, ਕਿਉਂਕਿ ਇਹ ਅਪੁਆਇੰਟਮੈਂਟ ਤੇ ਵੈਸੇ ਲੰਡਨ ਵਾਲੇ ਹੀ ਉਹ ਹੀ ਦਿੰਦੇ ਆ। ਹਾਂਜੀ ਹਾਂਜੀ, ਉੱਥੇ ਹੀ ਹਾਂਜੀ ਸਾਰੀਆਂ ਉੱਥੇ ਕੰਟਰੋਲ ਕਰਦੇ ਆ। ਪਰ ਇੰਨਾ ਮਤਲਬ ਇੰਨਾ ਲੇਟ ਕੰਮ ਇੱਦਾਂ ਹੋਣਾ ਨਹੀਂ ਚਾਹੀਦਾ ਸੀਗਾ, ਇਹ 'ਚ ਇਹਨਾਂ ਨੂੰ ਕੁਛ ਹੋਰ ਇਹਦਾ ਪ੍ਰਬੰਧ ਕਰਨਾ ਚਾਹੀਦਾ ਆ। ਇੱਕ ਕਾਲ ਲੈ ਲਈਏ ਜੀ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਜੀ ਅਮੋਲਕ ਸਿੰਘ ਬੋਲਣਾ ਲੀਡਸ ਤੋਂ ਜੀ। ਹਾਂਜੀ ਅਮੋਲਕ ਸਿੰਘ ਜੀ, ਕੀ ਕਹਿਣਾ ਚਾਹੁੰਦੇ? ਹਾਂਜੀ, ਮੇਰਾ ਨਾ ਮੇਰੇ ਕੋਲ ਆਪਣਾ ਬ੍ਰਿਟਿਸ਼ ਪਾਸਪੋਰਟ ਹੈ ਜੀ, ਤੇ OCI ਕਾਰਡ ਵੀ ਹੈਗਾ ਜੀ। ਜੀ, ਤੇ ਮੈਂ ਆਪਣਾ ਨਵਾਂ ਹੁਣ ਬਣਵਾਇਆ ਇਸ ਸਾਲ ਬ੍ਰਿਟਿਸ਼ ਪਾਸਪੋਰਟ, ਤੇ OCI ਕਾਰਡ ਜਿਹੜਾ ਹੁਣ ਉਹਦਾ ਮੈਨੂੰ ਕੀ ਕਰਨਾ ਪਊਗਾ ਜੀ? ਮੇਰੀ 64 ਸਾਲ ਦੀ ਏਜ ਹੈ ਜੀ। ਜੇ ਤੁਸੀਂ OCI ਕਾਰਡ 50 ਸਾਲ ਦੀ ਉਮਰ ਤੋਂ ਬਾਅਦ ਵਿੱਚ ਲਿਆ ਸੀ ਫਿਰ ਨਹੀਂ ਤੁਸੀਂ ਕਰਨਾ ਕੁਛ ਵੀ? ਹਾਂਜੀ, ਬਾਅਦ 'ਚ ਹੀ ਲਿਆ ਜੀ। ਹਾਂਜੀ, ਸਿਰਫ ਇੱਕੋ ਧਿਆਨ ਰੱਖਿਓ, ਜੇ ਤੁਸੀਂ ਕਿਤੇ ਆਪਣਾ ਨਾਂ ਚੇਂਜ ਕਰ ਲਿਆ ਕਦੀ, ਜੇ ਕੋਈ ਇੱਦਾਂ ਦੇ ਹਾਲਾਤ ਹੁੰਦੇ ਆ, ਜਾਂ ਜੇ ਤੁਹਾਡੀ ਸ਼ਕਲ ਬਹੁਤ ਜ਼ਿਆਦਾ ਚੇਂਜ ਹੋ ਗਈ, ਜਿਹੜੇ ਮਤਲਬ ਪੁਰਾਣੇ ਜੇ ਪਾਸਪੋਰਟ 'ਤੇ ਫੋਟੋ ਹੋਰ ਤਰ੍ਹਾਂ ਦੀ ਆ ਹੁਣ ਬਿਲਕੁਲ, ਜਿੱਦਾਂ ਸ਼ਕਲ ਆਮ ਤੌਰ 'ਤੇ ਚੇਂਜ ਹੁੰਦੀ ਆ ਦਾੜੀ ਜਾਂ ਮਤਲਬ ਪੱਗ ਕਰਕੇ, ਜੇ ਇੱਦਾਂ ਤੁਹਾਡੀ ਫੋਟੋ ਬਹੁਤ ਜ਼ਿਆਦਾ ਚੇਂਜ ਹੋ ਜਾਵੇ ਜਾਂ ਤੁਸੀਂ ਆਪਣਾ ਨਾਂ ਚੇਂਜ ਕਰ ਲਓ, ਤੇ ਫਿਰ ਤੁਹਾਨੂੰ OCI ਚੇਂਜ ਕਰਨਾ ਜ਼ਰੂਰੀ ਆ, ਅਦਰਵਾਈਜ਼ ਇੱਦੇ ਸਾਰੀ ਉਮਰ ਚੱਲੀ ਜਾਣਾ ਤੁਹਾਡਾ। ਅਤੇ ਉਹਦਾ ਫਿਰ ਮਤਲਬ ਉਸ ਦੇ ਨਾਲ ਮਤਲਬ ਪੁਰਾਣਾ ਪਾਸਪੋਰਟ ਵੀ ਨਾਲ ਲੈ ਕੇ ਜਾਣਾ ਪਊਗਾ? ਨਹੀਂ ਚਾਹੀਦਾ ਤੁਹਾਨੂੰ, ਨਹੀਂ। ਅੱਛਾ, ਉਹ ਜਿਸ ਤਰ੍ਹਾਂ ਨਾ ਪੁਰਾਣਾ ਪਾਸਪੋਰਟ ਨਾਲ ਰੱਖਣ ਵਾਲੀ ਸ਼ਰਤ ਇਹਨਾਂ ਨੇ ਖਤਮ ਕਰਤੀ ਆ। ਅੱਛਾ ਜੀ, ਉਹ ਕਿਉਂ? ਮੇਰਾ ਪਹਿਲੇ ਨਾ ਉਹਦੇ ਤੋਂ OCI ਕਾਰਡ ਵੀ ਲੱਗਾ, ਕਾਰਡ ਵੀ ਸੀ ਤੇ ਨਾਲੇ ਉੱਤੇ ਵੀਜ਼ਾ ਵੀ ਲਾਇਆ ਹੋਇਆ ਸੀ ਮੇਰਾ, ਉਹਦੇ ਤੇ ਲੋ ਫਲਾਈ ਵੀਜ਼ਾ। ਹਾਂਜੀ, ਉਹ ਹੁਣ ਨਹੀਂ ਲਾਉਂਦੇ, ਬੰਦ ਕਰਤੇ ਆ। ਅੱਛਾ ਅੱਛਾ, ਹੁਣ ਕਾਰਡ ਰੱਖੋ, ਸਿਰਫ OCI ਲੈ ਜਾਈਏ, ਕੋਈ ਚੇਂਜ ਕਰਾਉਣ ਦੀ ਨਹੀਂ ਲੋੜ? ਨਹੀਂ, ਹੁਣ ਜਦੋਂ ਤੁਸੀਂ ਇੰਡੀਆ ਨੂੰ ਜਾਣਾ ਤੁਸੀਂ ਸਿਰਫ ਨਵਾਂ ਪਾਸਪੋਰਟ ਲੈ ਕੇ ਜਾਣਾ ਤੇ OCI ਕਾਰਡ ਲੈ ਕੇ ਜਾਣਾ, ਬਸ ਦੋ ਚੀਜ਼ਾਂ। ਥੈਂਕ ਯੂ। ਅੱਛਾ ਜੀ, ਮਿਹਰਬਾਨੀ, ਧੰਨਵਾਦ, ਥੈਂਕ ਯੂ ਤੁਹਾਡੇ। ਦੇਖੋ ਜੀ, ਜਿਹੜਾ ਅਜੇ ਵੀ ਬਹੁਤ ਸਾਰੇ ਸੱਜਣਾਂ ਨੂੰ ਸਟicker ਜਿਹੜੇ ਲੱਗਦੇ ਸੀ, ਹਾਂਜੀ, 23 ਸਤੰਬਰ 2015 ਦੇ ਹਟੇ ਹੋਏ ਆ, ਹਾਂਜੀ, ਬੰਦ ਕਰ ਜੇ 23 ਸਤੰਬਰ 2015 ਤੋਂ ਬਾਅਦ ਜਿਨ੍ਹਾਂ ਨੇ OCI ਲਈ ਅਪਲਾਈ ਕੀਤਾ ਉਹਨਾਂ ਦੇ ਨਹੀਂ ਲੱਗੇ, ਲੇਕਿਨ 23 ਸਤੰਬਰ 2015 ਤੋਂ ਪਹਿਲਾਂ ਜਿਹੜੇ OCI ਇਸ਼ੂ ਹੋਏ ਉਹ ਨਾਲ ਬ੍ਰਿਟਿਸ਼ ਪਾਸਪੋਰਟ ਤੇ ਵੀ ਸਟicker ਲੱਗਦੇ ਸੀ। ਬਹੁਤ ਸਾਰੇ ਸਾਡੇ ਭੈਣ ਭਰਾ ਕੇ ਯਾਰ ਇੱਦਾਂ ਹੀ ਕਨਫਿਊਜ਼ ਹੋ ਜਾਂਦੇ ਵੀ ਹੁਣ ਸਾਡੇ ਇਹਨਾਂ ਨੇ ਨਵਾਂ OCI ਵੀ ਬਣਾ ਤਾ ਲੇਕਿਨ ਸਾਡੇ ਪਾਸਪੋਰਟ 'ਤੇ ਨਹੀਂ ਲਾਇਆ, ਪਰ ਇਹਦੇ 'ਚ ਬੇਚਿੰਤ ਹੋ ਕੇ ਤੁਸੀਂ ਆਪਣਾ OCI ਅਤੇ ਨਵਾਂ ਪਾਸਪੋਰਟ ਜੋ ਰੂਲ ਹੁਣ ਬਣਿਆ
ਵੀ ਉਹ ਲੈ ਕੇ ਤੁਸੀਂ ਟਰੈਵਲ ਕਰ ਸਕਦੇ ਜੀ। ਹੈਲੋ ਹੈਲੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਹਾਂਜੀ ਮੈਂ ਇੱਥੋਂ ਮਨਜੀਤ ਬੋਲਦੀ ਹਾਂ ਟੈਲੀਫੋਨ ਤੋਂ ਜੀ। ਹਾਂਜੀ ਮੈਂ ਵਕੀਲ ਸਾਹਿਬ ਨਾਲ ਗੱਲ ਕਰੋ ਜੀ। ਮੈਂ ਵਕੀਲ ਨੀ ਜੀ, ਮੈਂ ਕੋਈ ਨੀ ਜੀ। ਹਾਂਜੀ ਜੀ, ਹਾਂਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਇਹ ਮੈਂ ਹਨਾ ਪੁੱਛਣਾ ਸੀਗਾ, ਮੇਰੇ OCI ਕਾਰਡ ਬਣਾਉਣਾ ਆ ਜੀ। ਮੇਰੇ ਕੋ ਪਹਿਲ ਮੈਂ ਜਿਦਾਂ ਇੰਡੀਆ ਤੋਂ ਆਈ ਸੀ, ਮੈਨੂੰ 32 ਸਾਲ ਹੋ ਗਏ ਉਦਾਂ ਆਈ ਨੂੰ, ਮੇਰੇ ਕੋ ਹੁਣ ਬ੍ਰਿਟਿਸ਼ ਪਾਸਪੋਰਟ ਆ ਜੀ। ਤੇ ਮੈਂ ਹਨਾ 2010 ਦੇ ਵਿੱਚ ਜਿਦਾਂ ਮੈਂ ਉਹ ਤੋਂ ਪਹਿਲਾਂ ਮੇਰੇ ਖਿਆਲ ਇਹਨਾਂ ਨੇ ਕੀਤਾ ਸੀਗਾ ਕਿ ਜੇ ਤੁਸੀਂ ਪਾਸਪੋਰਟ ਇੰਡੀਅਨ ਸਰੈਂਡਰ ਕਰ ਦੋ ਜਿਹਨਾਂ ਕੋਲ ਬ੍ਰਿਟਿਸ਼ ਆ ਹਨਾ ਜੀ। ਤੇ ਮੇਰੇ ਹਨਾ ਹਸਬੈਂਡ ਦੀ ਡੈਥ ਹੋਈ ਸੀ 2010 ਚ ਅਪ੍ਰੈਲ ਚ, ਤਾਂ ਮੈਂ ਇੰਡੀਆ ਨੂੰ ਜਿੱਦਾਂ ਅਸਤ ਲੈ ਕੇ ਜਾਣਾ ਸੀਗਾ, ਤੇ ਮੈਂ ਵੀਜ਼ਾ ਹਨਾ ਐਮਰਜੈਂਸੀ ਲਿਆ ਸੀ, ਤਾਂ ਮੈਂ ਜਿੱਦਾਂ ਮੇਰਾ ਇੰਡੀਅਨ ਪਾਸਪੋਰਟ ਗੁਆਚ ਗਿਆ ਸੀ, ਤੇ ਪੁਲਿਸ ਦੀ ਮੈਂ ਰਿਪੋਰਟ ਵੀ ਦਿੱਤੀ ਸੀ ਨਾਲ, ਤਾਂ ਸਾਰਾ ਕੁਛ, ਤਾਂ ਇਹਨਾਂ ਨੇ ਮੈਨੂੰ ਹਨਾ ਜਿੱਦਾਂ ਫਿਰ ਮੈਨੂੰ ਕੁਛ ਦਿੱਤਾ ਨੀ, ਉਦਾਂ ਰਸੀਦ ਜਿਹੀ ਦਿੱਤੀ ਜਿੱਦਾਂ ਵੀਜ਼ਾ ਦੇ ਦਿੱਤਾ, ਪਰ ਮੇਰੇ ਕੋਲ ਜਦੋਂ ਮੈਨੂੰ ਸਰਟੀਫਿਕੇਟ ਚਾਹੀਦਾ ਆ, ਸਰੈਂਡਰ ਵਾਲਾ ਸਰਟੀਫਿਕੇਟ ਚਾਹੀਦਾ ਤੁਹਾਨੂੰ? ਹਾਂਜੀ, ਪਲੱਸ ਜਿੱਦਾਂ ਹੁਣ ਸਰੈਂਡਰ ਦਾ ਸਰਟੀਫਿਕੇਟ ਮਿਲੂਗਾ ਤਾਂ ਫੇਰ ਹੀ ਮੈਂ OCI ਕਾਰਡ ਅਪਲਾਈ ਕਰ ਸਕਦਾ। ਹਾਂਜੀ, ਸਰੈਂਡਰ ਜਿੰਨਾ ਚਿਰ ਤੁਸੀਂ ਸਰੈਂਡਰ ਸਰਟੀਫਿਕੇਟ ਨਹੀਂ ਲੈਂਦੇ ਉਹਨਾਂ ਚਿਰ ਤੁਹਾਡੀ ਇੰਡੀਅਨ ਨੈਸ਼ਨੈਲਿਟੀ ਸਰੈਂਡਰ ਹੋਣ ਦਾ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੁੰਦਾ। ਜੇ ਤੁਹਾਡੇ ਕੋਲ ਉਹ ਪਾਸਪੋਰਟ ਹੈ ਨਹੀਂ ਜੀ, ਉਹ ਤੋਂ ਪੁਰਾਣਾ ਕੋਈ ਇੰਡੀਅਨ ਪਾਸਪੋਰਟ ਪਿਆ ਹੈ, ਤੁਸੀਂ ਉਹ ਸਰੈਂਡਰ ਕਰਕੇ ਵੀ ਸਰਟੀਫਿਕੇਟ ਲੈ ਸਕਦੇ ਹਾਂ। ਅੱਛਾ, ਇੱਦਾਂ ਤਾਂ ਨਹੀਂ ਜਦੋਂ ਮੇਰੇ ਕੋਲ ਪਹਿਲਾਂ ਜਿੱਥੇ ਮੈਂ ਆਈ ਸੀ ਉਹ ਮੇਰੇ ਕੋਲ ਹੈਗਾ? ਹਾਂਜੀ ਬਸ ਠੀਕ ਹੈ, ਹਾਂਜੀ ਬਸ ਉੱਥੇ ਹੋ ਜਾਣਾ ਸੀ ਕਿ ਤੁਸੀਂ ਪਹਿਲਾਂ ਕਾਤੋਂ ਨਹੀਂ ਇੱਦਾਂ ਜਿੱਦਾਂ ਕੋਈ ਫੀਸ ਮੇਰੇ ਤੇ ਪਾ ਦੇਣ ਜਾਂ ਕਿੱਦਾਂ? ਨਹੀਂ ਉਹਦੇ ਵਾਸਤੇ ਤੁਸੀਂ ਨਾਲੋਂ ਐਕਸਪਲੇਨ ਕਰ ਸਕਦੇ ਹਾਂ ਵੀ ਅਸੀਂ ਤੁਹਾਨੂੰ ਇੰਡੀਅਨ ਪਾਸਪੋਰਟ ਦਿੱਤਾ ਸੀਗਾ, ਤੁਸੀਂ ਉਹ ਰੱਖ ਲਿਆ ਸੀ, ਸਾਨੂੰ ਵਾਪਸ ਨਹੀਂ ਕੀਤਾ ਸੀ, ਸਾਡਾ ਉਹ ਜਿਹੜਾ ਲਾਸਟ ਪਾਸਪੋਰਟ ਆ ਜਦੋਂ ਨੈਸ਼ਨੈਲਿਟੀ ਲਈ ਸੀ ਉਹ ਪਾਸਪੋਰਟ ਤੁਹਾਡੇ ਕੋਲ ਹੀ ਆ। ਹਾਂਜੀ ਹਾਂਜੀ ਠੀਕ ਹੈ, ਉਹ ਠੀਕ ਹੈ ਸਾਰਾ ਕੁਛ। ਹੁਣ ਜਿੱਦਾਂ ਖੁੱਲੇ ਆ ਇਹ ਅਪਲਾਈ ਕਰ ਸਕਦੇ? ਹਾਂਜੀ ਇਹ ਖੁੱਲ੍ਹੇ ਰਹੇ, ਪਰ ਜੇ ਅਪੁਆਇੰਟਮੈਂਟਾਂ ਇੱਦਾਂ ਦੀ ਬਣਦੀਆਂ ਨਹੀਂ, ਜਾਂ ਤੁਸੀਂ ਅਜੇ 19 ਜੁਲਾਈ ਤੱਕ ਦੇਖੋ ਜਦੋਂ ਲੋਕਡਾਊਨ ਖੁੱਲ੍ਹਦਾ, ਸ਼ਾਇਦ ਉਸ ਤੋਂ ਬਾਅਦ ਅਪੁਆਇੰਟਮੈਂਟ ਸਾਰੀਆਂ ਖੋਲ੍ਹ ਦੇਣ ਇਹ, ਪਰ ਅਜੇ ਅੱਜ ਵੀ ਚੈੱਕ ਕੀਤਾ ਸੀ ਅਤੇ 15 ਅਗਸਤ ਤੱਕ ਕੋਈ ਅਪੁਆਇੰਟਮੈਂਟ ਹੈ ਨਹੀਂ ਇਹਨਾਂ ਕੋਲ। ਓਕੇ ਜੀ, ਥੈਂਕ ਯੂ ਜੀ। ਇੱਕ ਹਨਾ ਮੈਂ ਕਿਸੇ ਨੂੰ ਦਿੱਤੀ ਸੀਗੀ ਪਾਵਰ ਟਰਨੀ ਦਿੱਤੀ ਸੀ ਬਣਾ ਕੇ 2016 ਦੇ ਵਿੱਚ, ਤੇ ਮੈਂ ਜਿੱਦਾਂ ਇੰਡੀਆ ਜਾ ਨਹੀਂ ਸੀ ਸਕਦੀ, ਇੱਦਾਂ ਜ਼ਮੀਨ ਦਾ ਸੀਗਾ ਕਿ ਜੇ ਤੁਸੀਂ ਮੇਰੇ ਬਿਹਾਫ ਤੇ ਇਹ ਵੇਚ ਸਕਦੇ ਆ, ਜਿੱਦਾਂ ਪੇਮੈਂਟ ਲੈ ਸਕਦੇ ਆ ਜੇ ਕੁਛ ਵੀ ਸਾਡਾ ਵੇਚ ਵੂਚ ਵੇਚਿਆ ਇੰਡੀਆ ਦੇ ਵਿੱਚ ਹਨਾ ਰਿਸ਼ਤੇਦਾਰ ਨੂੰ, ਪਰ ਮੈਂ ਉਹ ਕੈਂਸਲ ਨਹੀਂ ਕਰਾਈ, ਉਹਦੀ ਕੋਈ ਮਨਿਆਦ ਹੁੰਦੀ ਆ ਜਾਂ ਮੈਨੂੰ ਉਹ ਕੈਂਸਲ ਕਰਾਉਣੀ ਪਊਗੀ? ਉਹਦੇ ਲਈ ਜੀ ਉੱਦਾਂ ਮਨਿਆਦ ਤਾਂ ਜਦੋਂ ਬਣਾਵੇ ਜਾਂ ਤਾਂ ਉਦੋਂ ਲਿਖੀ ਹੁੰਦੀ, ਅਤੇ ਉਹ ਤੁਸੀਂ ਜਿਸ ਕਾਰਜ ਲਈ ਦਿੱਤੀ ਸੀ ਉਹ ਕੰਮ ਹੋ ਗਿਆ ਤੁਹਾਡਾ? ਨਹੀਂ, ਉਹ ਤਾਂ ਤੁਸੀਂ ਹੁਣ ਜਿੱਦਾਂ ਆਪ ਮੈਂ ਆਪ ਕਰ ਸਕਦੀ ਹਾਂ, ਮੈਂ ਆਪ ਤੁਸੀਂ ਜੇ ਕੈਂਸਲ ਕਰਾਉਣੀ ਚਾਹੋ ਤੁਹਾਨੂੰ ਉਹੀ ਪ੍ਰੋਸੀਜਰ ਦਾ ਜਿੱਦਾਂ ਬਣਾਈ ਉਹੋ ਹੀ ਤਰੀਕਾ ਫੇਰ ਲੱਭਣਾ ਪੈਂਦਾ, ਕਰਨਾ ਪੈਂਦਾ ਕੈਂਸਲ ਕਰਾਉਣ ਦਾ, ਉਹਦੇ ਨੂੰ ਵੀ ਜ਼ਿਆਦਾ ਕੰਮ ਹੋ ਜਾਂਦਾ। ਅਤੇ ਜੇ ਤੁਸੀਂ ਤੁਹਾਨੂੰ ਕੋਈ ਨਹੀਂ ਤਸੱਲੀ ਟਰੱਸਟ ਨੇਗਾ ਤਾਂ ਤੁਸੀਂ ਕੈਂਸਲ ਕਰਾ ਸਕਦੇ ਆ, ਉੱਦਾਂ ਨਹੀਂ ਤਰੀਕ ਹੁੰਦੀ ਕੋਈ ਵੀ, ਕਿਉਂਕਿ ਪਾਈ ਨਹੀਂ ਨਾ ਤੁਸੀਂ ਪਹਿਲਾਂ ਹੀ, ਉਹਦੇ ਜਿੰਨਾ ਚਿਰ ਹੈਗੇ ਜਿੰਨਾ ਚਿਰ ਤੁਸੀਂ ਕੈਂਸਲ ਨਹੀਂ ਕਰਾਉਂਦੇ ਉਹ ਵੈਲਿਡ ਹੀ ਰਹਿਣੀ ਆ। ਓਕੇ, ਤਾਂ ਇਹ ਫਿਰ ਇੱਥੇ ਹਾਈ ਕਮਿਸ਼ਨ ਦੇ ਜਮ੍ਹਾਂ ਕਰਾਉਣੀ ਪੈਂਦੀ? ਨਹੀਂ, ਤੁਸੀਂ ਉਹ ਵਕੀਲ ਦੇ ਹੀ ਜੇ ਤੋਂ ਬਣਾਈ ਸੀ ਉਹਨੂੰ ਹੀ ਕਹਿਣਾ ਵੀ ਇਹ ਮੈਂ ਆਹ, ਤੁਹਾਡੇ ਕੋਲ ਕਾਪੀ ਤਾਂ ਹੋਣੀ ਆ। ਹਾਂਜੀ, ਉਹ ਕਾਪੀ ਹੈਗੀ ਆ ਤਾਂ ਤੁਸੀਂ ਉਹ ਉਹਦੇ ਨਾਲ ਹੀ ਉਹਦੇ ਨਾਲ ਗੱਲ ਕਰਕੇ ਉਹਨੂੰ ਉਹ ਕੈਂਸਲ ਕਰਾ ਸਕਦੇ ਤੁਸੀਂ। ਹਾਂਜੀ, ਉਸੇ ਵਕੀਲ ਕੋਲ ਜਾਣਾ ਪਊਗਾ? ਨਹੀਂ, ਹੋਰ ਕੋ ਵੀ ਜਾ ਸਕਦੇ, ਜ਼ਰੂਰੀ ਨਹੀਂ ਤੁਹਾਨੂੰ ਉਹ ਨਹੀਂ ਮਿਲਦਾ ਤੇ ਹੋਰ ਕੋ ਵੀ ਜਾ ਸਕਦੇ ਤੁਸੀਂ ਵਕੀਲ। ਅੱਛਾ ਜੀ, ਹੋਰ ਵਕੀਲ ਦੇ ਥਰੂ ਹੀ ਹੋਣੀ ਬਣਵਾ ਕੇ। ਹਾਂਜੀ, ਹਾਈ ਕਮਿਸ਼ਨ ਦੇ ਜਿੱਦਾਂ ਆਪਾਂ ਨੂੰ ਕਰਨਾ ਪੈਣਾ ਹਨਾ। ਜੇ ਕੋ ਸਲਾਹ ਤੁਹਾਨੂੰ ਚਾਹੀਦੀ ਹੋਈ ਤਾਂ ਚਾਹੇ ਮੈਂ ਤੁਸੀਂ ਕੱਲ ਨੂੰ ਸਾਡੇ ਆਫਿਸ ਦੇ ਵਿੱਚ ਫੋਨ ਕਰ ਲਿਓ, ਆਪਣੇ ਕੋਲ ਪਾਵਰ ਅਟੋਰਨੀ ਦੇ ਜਿਹੜੇ ਸਲਾਹ ਦੇ ਵਾਸਤੇ ਹੈਗੇ ਆ, ਜੇ ਕੋਈ ਲੋੜ ਪਵੇ ਤਾਂ ਉਹ ਵੀ ਹੈਲਪ ਕਰ ਸਕਦੇ ਤੁਹਾਡੀ। ਓਕੇ ਜੀ, ਫਿਰ ਸਾਡਾ ਨੰਬਰ ਕੀ ਆ? ਨੰਬਰ ਤੁਸੀਂ ਬਾਅਦ ਚੋਂ ਇੱਥੋਂ ਲੈ ਲਿਓ ਜੀ ਆਫਿਸ ਦਾ। ਹਾਂਜੀ, ਨੰਬਰ ਤੁਸੀਂ ਇਸੇ ਨੰਬਰ 'ਤੇ ਫੋਨ ਕਰਕੇ ਅਤੇ ਸ਼ਹੀਦ ਊਧਮ ਸਿੰਘ ਵੈਲਫੇਅਰ ਸੈਂਟਰ ਦਾ ਨੰਬਰ ਲੈ ਲਿਓ ਇਹਨਾਂ ਨੂੰ ਕਹਿ ਕੇ। ਹਾਂਜੀ, ਇਸੇ ਨੰਬਰ ਤੋਂ ਜਿੱਥੇ ਕੀਤਾ ਹੁਣ ਤੁਸੀਂ। ਓਕੇ ਜੀ,
ਪਾਵਰ ਆਫ ਅਟਰਨੀ ਵੀ ਜਿਹੜੀਆਂ ਜੇ ਨਹੀਂ ਵੀ ਜਿੰਨਾ ਚਿਰ ਕੈਂਸਲ ਨਹੀਂ ਕਰਾਉਂਦਾ ਜਾਂ ਬਣਾਉਣ ਵੇਲੇ ਹੋਵੇ ਵੀ ਆਹ ਕੰਮ ਹੋ ਗਿਆ ਤੇ ਉਦੋਂ ਬਾਅਦ ਆਟੋਮੈਟਿਕ ਕਈ ਤਰੀਕੇ ਦੇ ਹੈਗੇ ਤੇ ਡਿਪੈਂਡ ਹੁਣ ਕਿੱਦਾਂ ਬਣਾਈ ਹੋਈ ਆ ਇਹ ਵੀ ਬੜੀ ਵੱਡੀ ਸਿਰਦਰਦੀ ਆ ਕਈ ਲੋਕਾਂ ਨੇ ਪਾਵਰ ਆਫ ਅਟਰਨੀ ਜੇ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਜੀ ਮੈਂ ਲੱਖਾ ਸਿੰਘ ਜੀ ਇੱਥੋਂ ਬੋਲਦਾ ਤੁਹਾਡੇ ਲਾਗੋਂ ਐਂਸਵਰ ਤੋਂ ਭਜਨ ਸਿੰਘ ਮੇਰਾ ਨਾਮ ਹੈ ਭੂਸ਼ਣ ਨੂੰ ਕੋਈ ਗੱਲ ਪੁੱਛਣੀ ਹੈ ਹਾਂਜੀ ਹਾਂਜੀ ਪੁੱਛੋ ਜੀ ਹਾਂਜੀ ਭਜਨ ਸਿੰਘ ਜੀ ਪੁੱਛੋ ਭੂਸ਼ਣ ਜੀ ਉਹ ਬੰਦਾ ਕੋਈ ਇੱਥੇ ਓਵਰ ਸਟੇ ਹੋ ਕੇ ਗਿਆ ਸੀ ਇੰਡੀਆ ਨੂੰ ਹੁਣ ਇੰਡੀਆ ਤੇ ਫੋਨ ਮੈਨੂੰ ਕੀਤਾ ਕਹਿੰਦਾ ਭੂਸ਼ਣ ਨੂੰ ਪੁੱਛੀ ਵੀ ਮੈਂ ਮੁੜ ਕੇ ਹੁਣ ਸੈਲਰੀ ਫਿਰ ਕਦੋਂ ਆ ਸਕਦਾ ਪੇਂਡੂ ਸੀ ਓਹਨੂੰ ਚੜਾ ਕੇ ਆਇਆ ਸੀ ਕੱਲ ਨੂੰ ਨਾ ਆਪਣੇ ਆਫਿਸ ਦੇ ਵਿੱਚ 11 ਤੋਂ ਲੈ ਕੇ 2 ਵਜੇ ਤੱਕ ਦਲਜੀਤ ਹੁਣਾਂ ਨੇ ਹੋਣਾ ਆ ਸੋਲਿਸਟਰ ਨੇ ਤੁਸੀਂ ਫੋਨ ਕਰ ਲਿਓ ਆਫਿਸ ਵਾਲੇ ਨੰਬਰ ਤੇ ਫਿਰ ਆਪਾਂ ਉਹਨਾਂ ਤੋਂ ਜ਼ਿਆਦਾ ਸਲਾਹ ਆਪਾਂ ਨੂੰ ਜ਼ਿਆਦਾ ਵਧੀਆ ਸਲਾਹ ਮਿਲ ਸਕਦੀ ਹੈ ਇਮੀਗ੍ਰੇਸ਼ਨ ਦੀ ਚਲੋ ਠੀਕ ਹੈ ਮੈਂ 11 ਵਜੇ 11 ਤੇ ਨਹੀਂ ਮੈਂ 2 ਮੈਨੂੰ ਕੱਲ ਨੂੰ ਅਪਾਇੰਟਮੈਂਟ ਹੈ ਹਸਪੀਟਲ ਦੀ ਪਰਸੋਂ ਨੂੰ ਸਹੀ ਜਾਂ ਫੇ ਅਗਲੇ ਹਫਤੇ ਸਹੀ ਕੋਈ ਹਾਂਜੀ ਕੋਈ ਠੀਕ ਹੈ ਜੀ 11 ਤੋਂ 2 ਵਜੇ ਤੱਕ ਸ਼ਾਇਦ ਚਲੋ ਉਹਨਾਂ ਦੀ ਵੀ ਅਪਾਇੰਟਮੈਂਟ ਕੱਲ ਨੂੰ ਸ਼ਾਇਦ ਦਲਜੀਤ ਆ ਵੀ ਨਾ ਸਕੇ ਤੇ ਉਹ ਤੇ ਚਲੋ ਹਾਂ ਉਹ ਅਗਲੇ ਹਫਤੇ ਚ ਹੋ ਜੂ ਤੇ ਇਹਦੇ ਚ ਜਿਹੜਾ ਇਦਾਂ ਇਹਨਾਂ ਨੇ ਡਿਪੋਰਟ ਕੀਤਾ ਹੋਵੇ ਉਹਨੂੰ ਤਾਂ ਮੇਰੇ ਖਿਆਲ 10 ਸਾਲ ਤੱਕ ਹੁੰਦਾ ਹਾਂਜੀ ਉਹ ਫਿਰ ਉਹਨਾਂ ਦਾ ਫਿੰਗਰਪ੍ਰਿੰਟ ਵਗੈਰਾ ਹੁੰਦੇ ਆ ਉਹ ਰੈਕੋਰਡ ਦੇ ਵਿੱਚ ਹਰ ਵਾਰੀ ਕਾਲ ਲੈ ਲਈਏ ਭਰਨਾ ਪੈਂਦਾ ਹਾਂਜੀ ਹੈਲੋ ਹੈਲੋ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਜੀ ਕੌਣ ਬੋਲਦੇ ਜੀ ਮੈਂ ਭਪਿੰਦਰ ਬੋਲਦੀ ਹਾਂ ਇੱਥੇ ਬਰਮਿੰਗਮ ਤੋਂ ਹਾਂਜੀ ਤਾਂ ਉਹ ਸਾਡੇ ਥੋੜੀ ਜਿਹੀ ਜ਼ਮੀਨ ਦਾ ਸੀਗਾ ਜਿੱਦਾਂ ਮੇਰਾ ਕਾਕਾ ਇੰਡੀਆ ਨੂੰ ਗਿਆ ਸੀਗਾ ਉਹ ਪਾਵਰ ਆਫ ਅਟਰਨੀ ਮੇਰੇ ਤੋਂ ਬਣਾ ਕੇ ਲੈ ਗਿਆ ਜੀ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ 2015 ਵਿੱਚ ਤਾਂ ਉਹ ਜਿਹੜੀ ਪਾਵਰ ਆਫ ਅਟਰਨੀ ਸੀ ਉਹ ਆਪਣੇ ਫਿਰ ਉਹ ਫਾਦਰ ਇਨ ਲੋ ਨੂੰ ਦਿਆ ਆ ਉਹਨੇ ਹੁਣ ਉਹ ਜਿਹੜੀ ਜ਼ਮੀਨ ਸੀ ਮੈਨੂੰ ਲੱਗਦਾ ਆਪਣੀ ਉਹ ਕੁੜੀ ਦੇ ਨਾਂ ਤੇ ਕਰਾ ਦਿੱਤੀ ਹੈ ਹਨਾ ਕੁੜੀ ਹੁਣ ਜਿੱਦਾਂ ਥੋੜਾ ਜਿਹਾ ਅਣਬਣ ਜਿਹੀ ਆ ਉਹਨਾਂ ਦੀ ਦੋਨਾਂ ਦੀ ਆਸ ਵਿੱਚ ਆ ਉਹ ਫਿਰ ਮੈਂ ਉਹ ਮੁੜ ਕੇ ਆਪਣਾ ਹਿੱਸਾ ਲੈ ਸਕਦੀ ਹਾਂ ਉਹਦੇ ਵਿੱਚੋਂ ਉਹ ਹੁਣ ਹੋ ਗਿਆ ਕੰਮ ਨਹੀਂ ਜੀ ਉਹ ਤਾਂ ਤੁਸੀਂ ਫਿਰ ਤੁਸੀਂ ਪਾਵਰ ਆਫ ਅਟਰਨੀ ਬਣਾ ਕੇ ਦਿੱਤੀ ਉਹ ਤਾਂ ਪਹਿਲਾਂ ਹੀ ਤੁਸੀਂ ਹੱਥ ਆਪਣੇ ਕਰ ਲਏ ਇੱਦਾਂ ਹਾਂਜੀ ਹਾਂਜੀ ਬਹੁਤ ਬੜੀ ਮੁਸ਼ਕਲ ਆ ਤੁਸੀਂ ਬਾਅਦ 'ਚ ਫੋਨ ਲੈ ਕੇ ਕਰਿਓ ਫਿਰ ਗੱਲ ਸਾਰੀ ਜਿੱਦਾਂ ਕਿੱਦਾਂ ਹਾਂਜੀ ਅਤੇ ਇੱਥੋਂ ਫੋਨ ਲੈ ਕੇ ਗੱਲ ਕਰ ਲਿਓ ਫਿਰ ਇਹ ਹੈ ਤਾਂ ਮੁਸ਼ਕਲ ਗੱਲ ਜਿਹੜੀ ਤੁਸੀਂ ਹੁਣ ਜਿਸ ਤਰੀਕੇ ਨਾਲ ਦੱਸ ਰਹੇ ਹਾਂ ਹਾਂਜੀ ਕਰਕੇ ਉਹ ਸਾਡੇ ਕੁੜੀ ਗੁੱਡੀ ਨੇ ਨਹੀਂ ਸੀ ਕੀਤੇ ਸਾਈਨ ਤਾਂ ਮੇਰੀ ਤਾਂ ਮੇਰੇ ਮੁੰਡੇ ਦੀ ਉਹਨਾਂ ਨੇ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਸੀਗਾ ਮੈਂ ਤਾਂ ਸੋਚਿਆ ਇਹਨੇ ਆਪਣੇ ਨਾਲ ਲਵਾਉਣੀ ਆ ਤਾਂ ਹੁਣ ਉਹ ਮੈਨੂੰ ਪਤਾ ਲੱਗਾ ਉਹਨਾਂ ਆਪਣੀ ਵਾਈਫ ਦੇ ਨਾਲ ਲਵਾ ਦਿੱਤੀ ਆ ਉਹਦੇ ਪੇ ਨੇ ਆਪਣੀ ਕੁੜੀ ਦੇ ਲਵਾ ਦਿੱਤੀ ਆ ਫਿਰ ਉਹ ਹੁਣ ਹਾਂਜੀ ਨਹੀਂ ਇਹ ਤਾਂ ਫਿਰ ਤੁਹਾਡੇ ਲੜਕੇ ਦਾ ਪੂਰਾ ਹੱਥ ਆ ਵਿੱਚ ਮਤਲਬ ਲੜਕੇ ਨੇ ਕਰਾਈ ਆ ਕੀਤੀ ਆ ਹਾਂਜੀ ਉਹ ਮੇਰੇ ਕੋਲ ਪਾਵਰ ਅਟਰਨੀ ਲੈ ਕੇ ਗਿਆ ਨਾ ਹਾਂਜੀ ਚਲੋ ਪਰ ਵਿਸ਼ਵਾਸ ਵੀ ਹੁਣ ਆਪਣੇ ਬੱਚਿਆਂ ਤੇ ਨਾ ਕਰੂ ਤੇ ਕਿਹਦੇ ਤੇ ਕਰਨਾ ਪੈਂਦਾ ਪਰ ਚਲੋ ਬੜੀਆਂ ਇੱਦਾਂ ਦੀਆਂ ਗੱਲਾਂ ਬਹੁਤ ਜ਼ਿਆਦਾ ਹਰਾਸਮੈਂਟ ਦਿੰਦੀਆਂ ਫਿਰ ਜ਼ਿੰਦਗੀ ਦੇ ਵਿੱਚ ਇੱਕ ਜੀਵਨ ਸਾਥੀ ਚਲੇ ਜਾਣਾ ਦੂਸਰਾ ਇੱਦਾਂ ਦੀ ਗੱਲ ਹੋ ਜਾਣੀ ਅਤੇ ਬੜੀ ਦੁਖਦਾਈ ਗੱਲ ਆ ਪਰ ਚਲੋ ਮਹਾਰਾਜ ਸਮਤ ਬਖਸ਼ੇ ਹੈ ਜੀ ਅਤੇ ਭੂਸ਼ਣ ਜੀ ਜਿੱਦਾਂ OCI ਦੀ ਉਹ ਗੱਲ ਫੇ ਰਹਿ ਜਾਂਦੀ ਆ 2 ਮਿੰਟ ਰਹਿ ਗਏ ਆਪਣੇ ਕੋਲ ਹਾਂਜੀ ਉਹੀ ਮਤਲਬ ਵੀ ਮੈਂ ਇਹੋ ਕਹਿੰਦਾ ਵੀ OCI ਜਿੱਦਾਂ 50 ਤੋਂ ਹੁਣ ਹਜੇ ਜਿੰਨਾ ਚਿਰ ਵੈਬਸਾਈਟ 'ਤੇ ਨਹੀਂ ਉਹਦਾ ਉਨਾ ਚਿਰ ਕੁਛ ਨਹੀਂ ਪਤਾ ਸ਼ਾਇਦ ਅਗਲੇ ਹਫ਼ਤੇ ਤੱਕ
ਆਪਾਂ ਇਹਦੇ ਬਾਰੇ ਕੁਛ ਨਾ ਕੁਛ ਦਰਸ਼ਕਾਂ ਨੂੰ ਦੱਸ ਸਕੀਏ, ਕਿਉਂਕਿ ਉੱਦਾਂ ਜਿਸ ਤਰ੍ਹਾਂ ਭੂਸ਼ਣ ਜੀ ਹੋਣਾ ਨੇ ਦੱਸਿਆ ਵੀ 20 ਸਾਲ ਤੱਕ ਅੱਗੇ 5 ਸਾਲ ਦਾ ਬੱਚੇ ਦਾ ਪਾਸਪੋਰਟ ਮਿਲਦਾ, ਹਰ 5 ਸਾਲ ਬਾਅਦ ਬਦਲਣਾ ਪੈਂਦਾ ਸੀ OCI ਰੂਲ ਦੇ ਮੁਤਾਬਕ, ਪਰ ਫਿਰ ਵੀ ਕਈ ਵਾਰ ਕਈ ਬੱਚੇ ਉੱਦਾਂ ਪੁਰਾਣਾ ਲੈ ਕੇ ਚੱਲ ਜਾਂਦੇ ਸੀ, ਕਈ ਵਾਰ ਆ ਜਾ ਜਾਂਦੇ ਸੀ, ਕੋਈ ਪ੍ਰੋਬਲਮ ਨਹੀਂ ਸੀ ਪੈਂਦੀ। ਲੇਕਿਨ ਹੁਣ 20 ਸਾਲ ਤੱਕ ਨਹੀਂ ਬਦਲਣਾ, 20 ਸਾਲ ਤੋਂ ਬਾਅਦ ਇੱਕ ਵਾਰੀ ਬਦਲ ਲਿਆ, ਉਹ ਵੀ ਜਦੋਂ ਨਵਾਂ ਪਾਸਪੋਰਟ ਹੋਣ, ਜੇ ਉਹਦੀ 25 ਸਾਲ ਦੀ ਵੀ ਉਮਰ ਹੋ ਗਈ ਪਹਿਲਾਂ ਤਾਂ ਬਣਿਆ, 15 ਸਾਲ ਦੀ ਉਮਰ 'ਚ ਬਣਿਆ, ਜਾਂ 18 ਸਾਲ ਤੋਂ ਬਾਅਦ 10 ਸਾਲ ਦਾ ਬਣ ਜਾਂਦਾ। ਹਾਂਜੀ, ਜੇ 18 ਸਾਲ ਤੋਂ ਜਾਂ 19 ਤੋਂ ਤੇ ਉਦੋਂ 29 ਤੱਕ ਚਲੇ ਗਿਆ ਜੀ, ਫਿਰ 29 ਸਾਲ ਦੀ ਉਮਰ ਤੱਕ, ਫਿਰ ਉਦੋਂ ਬਾਅਦ ਹੀ ਉਹਨੂੰ ਕਰਨਾ ਪਊ। ਹਾਂਜੀ, ਬਾਅਦ ਵਿੱਚ। ਹਾਂ ਹਾਂਜੀ, ਮਤਲਬ 20 ਸਾਲ ਦੀ ਉਮਰ ਤੋਂ ਬਾਅਦ ਜਦੋਂ ਵੀ ਪਹਿਲਾ ਪਾਸਪੋਰਟ ਬਣਨਾ, ਕਿਉਂਕਿ ਅੱਗੇ ਵੀ ਅੱਗੇ ਸੀਗਾ 50 ਸਾਲ ਤੋਂ ਬਾਅਦ ਵੀ ਜਦੋਂ ਨਵਾਂ ਪਾਸਪੋਰਟ ਬਣਦਾ ਸੀ ਏਦਾਂ ਸੀ, ਤੇ ਲੇਕਿਨ ਹੁਣ ਵੀ ਜਿਹੜੀ ਆ ਫੋਟੋ 50 ਸਾਲ ਤੋਂ ਬਾਅਦ ਜਾਂ ਜਦੋਂ ਵੀ ਨਵਾਂ ਪਾਸਪੋਰਟ ਬਣਨਾ ਉਹਦਾ ਨੰਬਰ ਤੇ ਫੋਟੋ ਅਪਲੋਡ ਕਰ ਦੇਣੀ, ਉਹਦੇ ਨਾਲ ਮਤਲਬ ਠੀਕ ਹੋ ਜਾਂਦਾ। ਤੇ ਹੋਰ ਕੋਈ? ਹਾਂਜੀ, ਇੱਕ ਹੋਰ ਹੈ ਜ਼ਰੂਰੀ ਆ, ਅੱਜ ਕੱਲ੍ਹ ਨਾ ਮੋਬਾਈਲ ਫੋਨ ਤੇ ਮੈਸੇਜ ਬਹੁਤ ਹੁੰਦੇ ਆ ਫਰੋਡ ਵਾਲੇ ਜਿਹੜੇ ਆ। ਜੀ ਜੀ। ਇੱਕ ਤਾਂ ਹੁੰਦੇ HMRC ਤੋਂ ਟੈਕਸ ਆਫਿਸ ਵਾਲਿਆਂ ਦੇ ਵਿੱਚ ਲਿਖਿਆ ਹੁੰਦਾ ਵੀ ਤੁਹਾਡਾ ਟੈਕਸ ਜ਼ਿਆਦਾ ਇਕੱਠ ਹੋ ਗਿਆ ਸੀ, ਵੀ ਤੁਹਾਡੇ ਇੰਨੇ ਤੁਹਾਡਾ £500 ਮੋੜਨਾ ਆ ਜਾਂ ਤੁਹਾਡਾ ਇਹ ਫਰਾਡ ਤੋਂ ਬਚਣਾ ਚਾਹੀਦਾ, ਨਾਲ ਲਿੰਕ ਦੱਸਣਾ ਵੀ ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਕਲੇਮ ਕਰਦੇ ਹੋ। ਤੁਸੀਂ ਜਦੋਂ ਉਸ ਲਿੰਕ ਤੇ ਕਲਿੱਕ ਕਰਦੇ ਆ ਤੇ ਉਹ ਇੱਕ ਹੋਰ ਵੈਬਸਾਈਟ ਤੇ ਲੈ ਜਾਂਦੇ ਉਹ ਸਾਰੇ ਫਰੋਡ ਵਾਲੀਆਂ, ਉਹ ਕਹਿੰਦੇ ਤੁਸੀਂ ਇੱਥੇ ਆਪਣਾ ਨਾਂ ਐਡਰੈਸ ਪਾ ਦਿਓ ਤੇ ਆਪਣਾ ਬੈਂਕ ਡਿਟੇਲ ਪਾ ਦਿਓ ਜਿਹ 'ਚ ਪੈਸੇ ਭੇਜਣੇ। ਬਿਲਕੁਲ ਪੁੱਛ ਜੀ, ਸਿੱਧੀ ਗੱਲ ਵੀ ਬੈਂਕ ਡਿਟੇਲ ਕਦੀ ਕਿਤੇ ਨਾ ਪਾਵੋ, ਬਸ ਹਾਂਜੀ ਸਮਾਂ ਤਕਰੀਬਨ ਇਜਾਜ਼ਤ ਨਹੀਂ ਦਿੰਦਾ ਛੇਤੀ। ਟੈਕਸ ਆਫਿਸ ਵਾਲੇ ਇਹ ਕਹਿੰਦੇ ਆ ਵੀ ਅਸੀਂ ਕਦੀ ਵੀ ਅਸੀਂ ਕਿਸੇ ਨੂੰ ਟੈਲੀਫੋਨ ਤੇ ਟੈਲੀਫੋਨ ਤੇ ਬਿਲਕੁਲ ਬਿਲਕੁਲ ਜੇ ਕੋਈ ਮੋੜਨਾ ਹੋਵੇ ਤਾਂ ਅਸੀਂ ਚਿੱਠੀ ਪਾਉਂਦੇ। ਬਿਲਕੁਲ ਜੀ, ਇਹ ਗੱਲ ਸਾਰੇ ਧਿਆਨ 'ਚ ਰੱਖਣ ਯੋਗਾ, ਬਹੁਤ ਫਰਾਡ ਇੱਦਾਂ ਦਾ ਹੋ ਰਿਹਾ, ਇਹਦੇ ਤੋਂ ਬਚਣਾ ਚਾਹੀਦਾ। ਸੋ ਹੋ ਸਕਦਾ ਅਸੀਂ ਬਹੁਤ ਸਾਰੀਆਂ ਕਾਲਾਂ ਨਾ ਲੈ ਸਕੇ ਹੋਈਏ, ਉਹਨਾਂ ਤੋਂ ਅਸੀਂ ਖਿਮਾ ਮੰਗਦੇ ਹਾਂ, ਕੋਈ ਗੱਲਬਾਤ ਕਰਦੇ ਹਾਂ, ਕੋਈ ਗੱਲ ਗਲਤ ਕਹਿ ਗਏ ਹੋਈ ਤੂੰ ਉਹਦੀ ਵੀ ਖਿਮਾ ਮੰਗਦੇ ਹਾਂ। ਅਗਲੇ ਹਫ਼ਤੇ 6 ਵਜੇ ਹਾਜ਼ਰ ਹੋਵਾਂਗੇ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।